हाँ जी, मैं दलेर भमरा हर मंगलवार की तरह अज भी थोड़ी सेवा विच सुनहरी यादों का प्रोग्राम लैके इतने हाजिर होया हाँ। तो पहला सारे नालों के मेरे वालों तुहानू सारयां नू जो भी कांशी टीवी देख रहे हैं, वाहिगुरू जी का खालसा, वाहिगुरू जी की फतेह, सत श्री अकाल, जय गुरुदेव, सलाम आदाब, जांबो एंड अ वेरी वेरी गुड आफ्टरनून टू यू ऑल। होर सुनाओ कि तुहाडा जो पिछला हफ्ता से किस तरह गुजरिया, अगर तुसी भी उस बारे भी कोई गलबात करनी चाहो कि तुहाडा पिछला हफ्ता किस तरह गुजरिया तो जरूर तुसी आ सकते हो। मोमी होणा ने होर कुछ मिनटा तक ये जो अपनी टीवी दी लाइनस हैं ये खोल देनिया हैं, तो उदो फिर कुछ तुहाडे नाल गलबात करांगे, कुछ मेरी गलबात सुनियो, तो इदां ही आपां अगला घंटा बिताउणा है अपनी सुनहरी यादां दे नाल। ते एक सूचना तुहाडे लई पेश करनी है, तुहाडे सामने लियाउणी है कि इस एतवार को जो कि 5 मार्च हो जाना है, उदन गुरु रविदास जी का 446वां प्रकाश उत्सव दिहाड़ा इत्थे कांसी टीवी के स्टूडियो दे विच मनाया जा रहा है। तो सारिया देखण वाली संगतां नूं, वीरां भैणां भरावां नूं, बच्चियां नूं, बजुर्गां नूं हाथ जोड़ के बेनती है कि जरूर इस गठ जोड़ ते इत्थे आओ और इस विच अपना हिस्सा लवो और इत्थे अपने जो गुरु रविदास जी दे आशीर्वाद इत्थों लैके जाओ, तो उन्हां दे जो ये प्रकाश उत्सव दिहाड़े ते तुसीं सारे जने इकट्ठे हो के इत्थे सारे इस जो इस प्रोग्राम रखा है यदि रौनक वधाओ। तो याद रखना 5 मार्च नूं, और इस नाल नाल साडे हर प्रोग्राम दे विच कुछ ना कुछ इस बारे तुहानूं दस्या जाएगा, टाइमिंग पूरी दसी जाएगी कि किस टाइम पर की होएगा, तो तुसीं भी इत्थे दर्शन देने जरूर। तो चलो ये एक इंपॉर्टेंट सूचना, साडे एक बजुर्ग भैन जी और भरा जी सुच्चा सिंह सुच्चा राम कलेयर जी और उन्होंने धर्म पत्नी प्रकाश कौर जी साडा प्रोग्राम देख रहे हैं वैस प्रॉमी दे विच, वेलकम है उन्हों का, बड़ा अच्छा लगता क्योंकि मैं पता लगता रहता जो वो प्रोग्राम देखते दे होंगे कि मैं उन्होंने बेटी का कोई ना कोई मैसेज आ जाता। और इस तरह ही कुछ रामगढ़िया गुरद्वारे कुछ सज्जनों गलबात हुई पिछले हफ्ते एतवार को, और उन्होंने साडे अंकल जी मणकू जी हुण तां काफ़ी सियाने होए हुए हैं, अगे बड़े एक्टिव होंदे सी और अपने जो गुरद्वारा साहब विच भी, तो उदा भी जॉब वाइज भी बड़े एक्टिव सीगे, और उन्होंने भी गलबात हुई, बड़ा अच्छा लगा उन्होंने गलबात करके मिल के। और उन्होंने मैंने दसिया कि शायद मैं जो उन्होंने कहा भी तुसीं उत्थे, मैं उन्होंने दसिया हाँ जी जी मैं ही हाँ, तो बड़ा अच्छा लगा। और वो भी अज प्रोग्राम देख रहे होने, सत श्री अकाल जी, तुहानू वाहिगुरू जी का खालसा वाहिगुरू जी फतेह। और इस नाल नाल होर कई जो वीर भैन भरा मिलते रहेंगे कितें ना कितें शॉपिंग सेंटर दे विच जां उदां, बड़ा अच्छा लगता है। और मैं किसी किसी वेले तो कोशिश करता हाँ जे अगर पेन ते पेपर जेब दे विच होवे तां उन्हां दे नां नोट कर लिया जावे, जिहड़े साडे दर्शक इह प्रोग्राम देखदे हन उन्हां दा नां जरूर लिया जावे तां उन्हां नूं होर भी उत्साह हुंदा है। और मैं हमेशा कहिंदा हुंदा कि अगर तुसीं देखदे हो कोई तुहाडी गल चंगी लगदी है जां फिर अपनी कोई गल दसणी है सुनाउणी है सानूं, तो जरूर डायल करके गल करिया करो। तो मजोरिटी बीबियां मेरे वीर भी कई कहन दिया कि सानू थोड़ी जी संघ आती है टैलीविजन पर गल करदियां नूं, तो मैं कहना हूं भी जिस तरह हुण तुसीं मेरे नाल इत्थे बाहर गल कर रहे हैं इस तरह ही तुसीं टैलीफोन कमा के जदों तुहाडी टर्न आ जाए, क्योंकि लाइन क्यू दे विच लगी हुंदी किस वेले, और जदों मोमी होनी उधरों चकदे हन तो वह पहला ना पुछ के दस के फिर तुहाडी कॉल साडे नाल थ्रू करदे हन, तो उहदे विच कुछ समा लग जांदा किस वेले, पर थोड़ा जिहा पेशेंट होया करो और फोन करके जे एक दो मिनटां 'च नहीं लगी लाइन तां रख ना दिया करो, क्योंकि काफ़ी कॉल्स आउंदियां पर वो एक दो मिनटां 'च होल्ड ऑन करके फिर रख दिंदे आ। तो जदों भी तुसीं कॉल करनी आ एक ख्याल रखना कि अपने टैलीविजन की आवाज़ वॉल्यूम बंद करके साडे नाल टैलीफोन ते गल करनी आ, क्योंकि किसी वेले तकरीबन 8-10 सैकंड तो भी ज़्यादा लग जांदे आ साडी आवाज़
पहुँचने उत्थे पहुँचने नहीं पर यह डिले रखा क्योंकि यदा भी रीज़न है कोई तो जे अगर तुम उत्ते देखते रहो कि ये सू आवाज आए तो वह असं जवाब देिए तो इदा ना करया करो तो क्योंकि जो कई हों भी मैं अपनी आवाज़ भी सुननी है तो यदा बेस्ट तरीका यही आ कि जो इदा हो अपने प्रोग्राम रिकॉर्ड तो ला लिया करो तो बाहर जाके जो वॉल्यूम लो करके बंद करके बिल्कुल फिर सा गलबात करो उदा सन भी मज़ा आता थोड़ा वन टू वन गल कर और थोने भी वह थोड़ी गल भी चंगी तरह सुनी जाएगी। तो चलो हूँ चलते अपन सुनहरी यादों वाल तो कुछ तुम पता मौसम का करके भी होर कई थावान पर जो डिजास्टर एक दो आए हैं वो न्यूज़ से टैलीविजन से खबर सुन के वो किस वेले बड़ा दुख लगता पर जेड़े कुदरत जो ये नियम हैं उन्होंने कोई रोक नहीं सकता जो वो करता है तो ठीक ही ठीक हो रहा है। तो इस तो मैं याद आया जी अपनी सुनहरी यादों बारे तो मैं एक प्रोग्राम देख रहा सीगा तो उस दिखाते कि जो गन्ने चौरास कढ़िया जाता है खड़ के उन्हों जो कड़ाहे दे विच पाया जाता है तो तत्ता किया जाता है तो थोड़ी थोड़ी भाफ ही निकलती है और मिठे मिठे का जो मिठा गर्म होंदा उहदी खुशबू भी लागे छागे हो जाती है दो दो चार चार मीलों तक पता लग जाता भी फलाने थां ते पत चढ़ी आ ते ओहो किसे वेले जदों कोई प्रोग्राम देख लीए तो वह अपना सारा पिछोकड़ जो मैं रहा तो पाँच साल ही है तकरीबन चार पाँच साल इंडिया दे विच पर उन्हां चों पंजा साल जो मैं देखिया उत्थे वह मैं सारी जिंदगी भर नहीं भुलना क्योंकि वह भी एक लाइफ एक्सपीरियंस सीगा और हुण जदों जाईदा उस चीज़ां उत्थे कोई देखण नूं नहीं मिलदियां। तो मोमी जी गुजारिश करूँगा कि तुसी लाइना ऑन कर दिओ जेकर कॉलर कोई आना चाहे तो जरूर उन्होंने भी गलबात करांगे। और मैं एक होर एक वीकेंड ते गलबात ही कर रहा सीगा कुछ इदा दोस्त बैठे सी ते गल्लां शुरू हो गई भई क्योंकि उत्थे इत्थे दे जामपल भी सीगे एक दो और वह कहिंदे कहिंदे कि जिहड़ा वह वीट दा जिहड़ा दरख्त हुंदा ना भी उन्हों तुसी किदा चढ़ के उन्हों मैं मैनू आसा भी आ गया मेरे नाल दे मित्र भी दो हस रहे सीगे उत्ते उन्होंने समझाया भी इहदा पौधा तकरीबन फुट डेढ़ फुट तो ज़्यादा नहीं हुंदा पर वो सिट्टे लगे हुंदे आ और सानू उन्हों समझाउणा बड़ा औखा हो गया कि जदों असीं अपने टाइम दे विच इंडिया हुंदे सीगे उदों मेरा ख्याल है कि जरूर तुहानू सारयां नू पता होवेगा। तो चलो आपां गल इत्थे ही थोड़ी जी होल्ड कर लैने ते साडे नाल इक कॉलर जुड़ चुके हैं। वेलकम है जी तुहाडा, तुसीं कौन बोल रहे हो और कित्थों बोल रहे हो? हेलो जी, मैं मोहम्मद बोल रहा हां। हाँ जी, वेरी गुड आफ्टरनून टू यू सर, की हाल चाल है? हेलो, बस ठीक ठाक। पिछले दिनों अंग्रेजी खबरां च तुसीं भी सुनिया होना कि बैटी बूथराइड दा इंतकाल हो गया, वो वेस्ट ब्रॉमविच दी एमपी भी रहे ने। हां जी, स्पीकर सन हाउस ऑफ कॉमन्स विच। हां जी, ते ही वाज वेरी गुड नाइस लेडी। ते मैनूं याद है कि वो वेस्ट ब्रॉमविच दी एमपी भी सन जिथे जिथे तुहाडा मतलब तुहाडा मेरे ख्याल है टेलीविजन वेस्ट ब्रॉमविच ही आंदा। हां जी हां जी। हेलो, हां जी सुन रहे हो जी डॉक्टर साहब? हां जी सुन रहे हां। उहनां दे इंतकाल हो गया ते वेरी सैड न्यूज़। मैं क्या जरा उहनां नूं याद कीता जाए क्योंकि ही वाज वेरी पॉपुलर लेडी इन। हां जी हां जी। हाँ जी, अमंग स्टार कंस्टिट्यूएंट्स डॉक्टर साहब, ओह शी वाज द स्पीकर ऑफ द हाउस ऑफ कॉमन्स विच जिस तरह तुसी दस्या और बड़ी अच्छी बड़ी रेपुटेबल एमपी भी रह चुकी हो और उन्होंने शायद तुम पता हो कि उन्होंने एज 93 सी कल जो वो पूरी हुई है। हेलो हेलो हेलो। हाँ जी डॉक्टर साहब करो गल। तुम पिछले दिनों मैं अंग्रेजी खबरें सुनिया कि उन्हों का इंतकाल हो गया तो मैं क्या शी वॉज वेरी पॉपुलर लेडी तो वह भी जिक्र करता जाए। बिल्कुल जरूर, क्यों नहीं ना लेना क्योंकि अपने एरिया की सी इतने बर्मिंगम की सी। हाँ जी, वेस्ट ब्रॉमविच की। हाँ जी हाँ जी। तो होर कुछ कहना चाहोगे डॉक्टर साहब? हेलो हेलो। हाँ जी, होर कुछ कहना चाहोगे? और की बस अभी जनरल गल्लां ही करी दी ने। एक बर्मिंगम च एक चैरिटी है तो वह मैं सुनया कि उन्होंने 400 मस्जिदां बनाईया ने तंजानिया च।
अच्छा जी, तंजानिया की बजाय अगर वह पाकिस्तान च बनाते तो वह ज्यादा बेहतर होंगे कि देखो तंजानिया का पुराना पहले ना होंगे सी टैंगानीका। टैंगानीका होंगे सी, बिल्कुल जी, हाँ जी। तो जिस तरह बंगलादेश 1971 तक ईस्ट पाकिस्तान से, और भी कई मुल्कों के नाम बदले ने जी जी। मैं भी सुन रहा था खबरें कि यूक्रेन जिथे रूस ने हमला किया है भी सोवियत यूनियन का पहले एक हिस्सा होंगे सी जी जी। बड़ी मतलब मैं खबर ही सुन रहा सी लड़ाई अगर बंद ना हुई तो तीसरी जंग अजीम का भी खतरा है, जेड़ा कि बड़ा अलार्मिंग न्यूज है। अल्लाह ताला रहम करे, मतलब कोई जंग छोटी होवे वड्डी होवे बड़ी मतलब तबाही होंदी है, सारे लोग मतलब सारी दुनिया च तबाही फैलती है। हाँ जी, हाँ जी। ते अल्लाह करेगा जंग खत्म होवे, क्योंकि हुण तुसी देखो कि अमरीका नेटो ते जिहड़े वैस्टर्न मुल्क ने यूक्रेन नूं इन्नी मिलटरी एड ते वैपन दे रहे ने, उहदी बजाय अगर वैपन देने की बजाय ਉਹ ਨੈਗੋਸ਼ੀਏਸ਼ਨ ਤੇ ਮੁਜ਼ਾਕਰਾਤ ਆਪਸ ਕਰਾਨ, ਉਹਨਾਂ ਦੇ ਮਤਲਬ ਸੁਲਾ ਸਫਾਈ ਕਰਾਨ, ਔਰ ਇੱਕੋ ਨੈਗੋਸ਼ੀਏਟਿੰਗ ਟੇਬਲ ਤੇ ਕਰਨ ਕੇ ਲੜਾਈ ਬੰਦ ਹੋਵੇ ਤਾਂ ਅੱਗੇ ਅਮਨ ਚੈਨ ਹੋਵੇ। ਜਿੰਨੀ ਦੇਰ ਤੱਕ ਇਹ ਲੜਾਈ ਜਾਰੀ ਰਹੇਗੀ ਬੜਾ ਮਤਲਬ ਦੇਖੋ ਕਿੰਨੀ ਤਬਾਹੀ ਹੋ ਰਹੀ ਹੈ, ਕਿੰਨੇ ਲੋਕ ਮਾਰੇ ਜਾ ਰਹੇ ਨੇ। ਬਿਲਕੁਲ ਜੀ, ਬਿਲਕੁਲ। ਤੇ ਵਰਲਡ ਵਾਰ ਹੋਵੇ, ਕੋਈ ਛੋਟੀ ਹੋਵੇ ਵੱਡੀ ਹੋਵੇ ਜੰਗ ਹੋਵੇ, ਸਭ ਪਾਸੇ ਤਬਾਹੀ ਹੁੰਦੀ ਹੈ, ਗਰੀਬ ਮਾਰੇ ਜਾਂਦੇ ਨੇ, ਇੰਨੇ ਲੋਕ ਹਲਾਕ ਹੁੰਦੇ ਨੇ, ਸਾਰੀ ਦੁਨੀਆ ਚ ਤਬਾਹੀ ਹੁੰਦੀ ਹੈ। ਤੇ ਅਸੀਂ ਤੇ ਸਾਰੇ ਦੁਆ ਕਰਨੇ ਆ ਕਿ ਜਿਹੜੀ ਰੂਸ ਤੇ ਜਿਹੜੀ ਯੂਕਰੇਨ ਦੀ ਜੰਗ ਹੈ ਬੰਦ ਹੋਵੇ ਤਾਂ ਕਿ ਹਰ ਤਰਫ ਅਮਨ ਤੇ ਸ਼ਾਂਤੀ ਹੋਵੇ। ਜੀ ਜੀ, ਬਿਲਕੁਲ ਸਹੀ ਗੱਲ, ਹਾਂਜੀ। ਹੈਲੋ, ओके जी, थैंक यू डॉक्टर साहब। डॉक्टर साहब ने बड़ी अच्छा गल्लां कीतियां, कहिंदे हन कि अगर जंग नूं बंद कीता जावे, कोई इन्हां दी बैठक करा के मीटिंग करा के कुछ किसी ने किसी सिटे ते पहुँचण, ते पर जिहड़े कई मुल्क इदां दे हुंदे उहने अपने हथियार भी वेचने हुंदे, अपना मकसद ही कढ़ना हुंदा, और इस करके पोलीटिकल जिहड़ी लाइन है, पोलीटिक्स है, बड़ी गंदी गेम है, और इहदे विच अगर कोई वड़दा जदों तो पता उदों ही लगदा कि ਇਹ ਕੀ ਹੁੰਦਾ, ਕੀ ਚੱਲਦਾ। ਔਰ ਇੱਕ ਚੀਜ਼ ਦਾ ਹੋਰ ਰਿਮਾਇੰਡ ਕਰਾ ਲਿਆ, ਔਰ ਮੈਂ ਇਹ ਲਾਸਟ ਆਪਣੇ ਲਾਸਟ 15 ਮਿੰਟ ਦੇ ਵਿੱਚ ਮੈਂ ਇਹ ਗੱਲ ਦੱਸਣੀ ਸੀਗੀ ਕਿ ਬੈਠੀ ਬੂਥਰਾਏ ਜੋ ਕਿ ਇੱਕ ਮੈਂਬਰ ਆਫ ਪਾਰਲੀਮੈਂਟ ਵੀ ਸੀਗੀ, ਰਿਟਾਇਰ ਹੋਈ ਹੋਈ ਸੀਗੀ, ਔਰ ਸਪੀਕਰ ਆਫ ਦਾ ਹਾਊਸ ਆਫ ਕਾਮਨਸ ਵੀ ਰਹੀ, ਉਹ ਕਾਫੀ ਚਿਰ ਬੜੀ ਰਿਸਪੈਕਟੇਬਲ ਸੀਗੀ ਉਹ, ਔਰ ਉਹਨਾਂ ਦੀ ਏਜ ਕੱਲ੍ਹ 93 ਸਾਲ ਦੀ ਸੀਗੀ, ਅਤੇ 93 ਸਾਲ ਦੀ ਏਜ ਦੇ ਵਿੱਚ ਉਹ ਆਪਣਾ ਜੋ ਪਰਮਾਤਮਾ ਨੇ ਉਹਨਾਂ ਨੂੰ ਸਵਾਸ ਬਖਸ਼ਿਸ਼ਾਂ ਨੂੰ ਪੂਰੇ ਕਰਕੇ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਪਹੁੰਚੀ ਹੈ। ਔਰ ਇਹ ਕਾਫੀ ਚਿਰ ਹੋ ਗਿਆ, ਤਕਰੀਬਨ 20 ਸਾਲ ਦੀ ਗੱਲ ਹੈ, ਇੱਥੇ ਇੱਕ ਕੰਪਨੀ ਹੁੰਦੀ ਸੀ ਜੋ ਕਿ ਜਿਹੜੇ ਐਕਸ ਅਫੈਂਡਰਸ ਨੂੰ ਟ੍ਰੇਨਿੰਗ ਕਰਾਉਂਦੀ ਹੁੰਦੀ ਸੀ, ਇਹੋ ਜਿਹਾ ਕੰਮ ਕਰਦੀ ਹੁੰਦੀ ਸੀ। ਉੱਥੇ ਇੱਕ ਵਾਰੀ ਇਹਨਾਂ ਨੇ ਉਹਨਾਂ ਨੂੰ ਸੱਦਿਆ, ਅਤੇ ਕਿਉਂਕਿ ਮੈਂ ਵੀ ਉਸ ਔਰਗਨਾਈਜੇਸ਼ਨ ਦੇ ਨਾਲ ਲਿੰਕ ਸੀਗਾ, ਅਤੇ ਮੈਂ ਵੀ ਉੱਥੇ ਗਿਆ, ਅਤੇ ਬੜਾ ਅੱਛਾ ਲੱਗਾ ਉਹਨਾਂ ਨਾਲ ਗੱਲਬਾਤ ਕਰਕੇ। ਸ਼ੀ ਵਾਜ਼ ਅ ਵੈਰੀ ਡਾਊਨ ਟੂ ਅਰਥ ਪਰਸਨ। ਤਾਂ ਚਲੋ, ਸਾਡੇ ਨਾਲ ਇੱਕ ਹੋਰ ਕਾਲਰ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਹਾਂਜੀ ਪੰਬਰਾ ਸਾਹਿਬ, ਤੁਹਾਨੂੰ, ਤੁਹਾਡੇ ਸਟਾਫ ਨੂੰ, ਖਾਸ ਕਰਕੇ ਮੋਮੀ ਸਾਹਿਬ ਨੂੰ ਅਤੇ ਸਾਰੇ ਦਰਸ਼ਕਾਂ ਨੂੰ ਗੁਰਦੇਵ ਸਿੰਘ ਭੂਗਲ ਵੱਲੋਂ ਪੀਟਵਰਾ ਤੋਂ ਅਦਾਬ, ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਗੁਰਦੇਵ, ਜਾਂਬੋ ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਹਾਂਜੀ ਵੀਰ ਜੀ, ਹੋਰ ਸੁਣਾਓ, ਤੁਹਾਡਾ ਕੀ ਹਾਲ ਹੈ ਅਤੇ ਤੁਹਾਡੀ ਚਾਲ ਕਿੱਦਾਂ? ਹਾਲ ਵੀ ਠੀਕ ਹੋ ਜੀ, ਚਾਲ ਜ਼ਰਾ ਕੁ ਢਿੱਲੀ ਆ। ਅੱਛਾ ਜੀ, ਚਲੋ ਕੋਈ ਨਹੀਂ, ਚਾਲ ਢਿੱਲੀ ਇਸ ਕਰਕੇ ਆ ਕਿਉਂਕਿ ਉਮਰ ਦਾ ਤਕਾਜ਼ਾ ਹੁੰਦਾ ਨਾ। ਹਾਂਜੀ ਹਾਂਜੀ, ਬਿਲਕੁਲ, ਉਮਰ ਦਾ ਤਕਾਜ਼ਾ ਹੁੰਦਾ, ਚਾਲ ਠੀਕ ਆ, ਉੱਦਾਂ ਚਾਲ ਮਾੜੀ ਜਿਹੀ ਢਿੱਲੀ ਆ। ਤੇ ਕਈ ਕਈ ਮਿੱਤਰ, ਕਈ ਰਿਸ਼ਤੇਦਾਰ ਵੀ ਜਾਂ ਟੈਲੀਫੋਨ ਕਰਦੇ ਆ ਮੈਨੂੰ, ਪਵਰਾ ਸਾਹਿਬ, ਹਾਂਜੀ, ਤੇ ਉਹ 2-3 ਘੰਟੀਆਂ ਵੱਜਦੀਆਂ ਤਾਂ ਮੈਂ ਉੱਠਦੇ ਨੂੰ ਥੋੜੀ ਜਿਹੀ ਦੇਰ ਲੱਗ ਜਾਂਦੀ ਆ, ਤੇ ਉਹ ਫਿਰ ਕਹਿੰਦੇ ਯਾਰ ਤੁਸੀਂ ਟੈਲੀਫੋਨ ਕਿਉਂ ਨਹੀਂ ਚੱਕਦੇ? ਅੱਛਾ ਜੀ। ਆਹੋ, ਤੇ ਉਹਨਾਂ ਨੂੰ ਫਿਰ ਕਹਿਣਾ ਪੈਂਦਾ ਵੀ ਯਾਰ ਥੋੜਾ ਜਿਹਾ ਟਾਈਮ ਤਾਂ ਦਿਆ ਕਰੋ। ਹਾਂਜੀ ਹਾਂਜੀ, ਕਿਉਂਕਿ ਹੁਣ ਅਸੀਂ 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 ਕਿਹੜਾ ਜਵਾਨ ਰਹਿ ਗਏ ਆ। ਬਿਲਕੁਲ ਹਾਂਜੀ, ਉੱਠ ਕੇ ਜਾਂ ਤਾਂ ਫਿਰ ਟੈਲੀਫੋਨ ਕੋਲੇ ਪਿਆ ਹੋਵੇ ਫਿਰ ਠੀਕ ਵਾ, ਜੇ ਉੱਠ ਕੇ ਆਪਣੇ ਚਾਰਜਰ ਜਿੱਥੇ ਪਿਆ ਹੁੰਦਾ ਟੈਲੀਫੋਨ ਉੱਥੋਂ ਚੱਕਣਾ ਹੋਵੇ ਫਿਰ ਥੋੜੀ ਜਿਹੀ ਦੇਰ ਤਾਂ ਲੱਗਦੀ ਲੱਗਣਾ, ਟਾਈਮ ਤਾਂ ਲੱਗਣਾ। ਹਾਂਜੀ ਹਾਂਜੀ, ਫਿਰ ਤਾਂ ਟਾਈਮ ਤਾਂ ਲੱਗਣਾ ਹੀ ਆ ਨਾ। ਤਾਂ ਮੈਂ ਟੈਲੀਫੋਨ ਤਾਂ ਕੀਤਾ ਭਾਈ, ਮੈਨੂੰ ਫਿਰ ਚੇਤਾ ਆ ਜਾਂਦਾ ਭਾਈ ਯਾਰ ਮੈਂ ਉਹਨਾਂ ਨੂੰ ਇਹੋ ਗੱਲ ਕਹਿੰਦਾ ਹੁੰਦਾ ਭਵਰਾ ਸਾਹਿਬ, ਹਾਂਜੀ, ਵੀ ਕੋਈ ਨਾ ਥੋੜਾ ਜਿਹਾ ਟਾਈਮ ਦਿਆ ਕਰੋ ਜੇ ਗੱਲਬਾਤ ਕਰਨੀ ਹੈ, ਜੇ 3 ਘੰਟੀਆਂ ਵਧੀ, ਜੇ 7-8 ਵੱਜ ਗਏ ਤਾਂ ਵੀ ਕੀ ਆ। ਬਿਲਕੁਲ ਜੀ ਬਿਲਕੁਲ, ਹਾਂਜੀ, ਵੇਟ ਕਰ ਲਿਆ ਕਰੋ, ਕਿਉਂਕਿ ਬਾਲ ਜਵਾਨੀ ਔਰ ਬਿਰਧ ਹੁਣ 3 ਅਵਸਥਾ ਜਾਨ ਜੀ ਜੀ,
ਭੰਗੜਾ ਸਾਹਿਬ ਹਰ ਇਨਸਾਨ ਦੀਆਂ ਤਿੰਨ ਅਵਸਥਾਵਾਂ ਨੇ, ਤਿੰਨ ਸਟੇਟਸ ਆਉਂਦੀਆਂ ਨੇ ਜ਼ਿੰਦਗੀ ਦੇ ਵਿੱਚ, ਇੱਕ ਬਚਪਨਾ ਹੁੰਦਾ, ਇੱਕ ਜਵਾਨੀ, ਇੱਕ ਵਡੇਪਾ। ਬਿਲਕੁਲ। ਜਿਹੜਾ ਬੱਚਾ ਜਿਸ ਵੇਲੇ ਬਚਪਨ 'ਚ ਹੁੰਦਾ ਤੇ ਉਹ ਜਵਾਨੀ ਵਾਲਾ ਕੰਮ ਨਹੀਂ ਕਰ ਸਕਦਾ, ਜਦੋਂ ਉਹ ਜਵਾਨ ਹੁੰਦਾ ਤੇ ਉਹ ਫਿਰ ਜਵਾਨੀ ਦੇ ਵਿੱਚ ਬੁਢਾਪੇ ਦਾ ਕੰਮ ਨਹੀਂ ਕਰ ਸਕਦਾ। ਬਿਲਕੁਲ ਜੀ, ਬਿਲਕੁਲ ਹਾਂਜੀ, ਇਹ ਗੱਲਾਂ ਸਮਝਣੀਆਂ ਪੈਣੀਆਂ ਆ। ਹਾਂਜੀ। ਤੇ ਇਸ ਕਰਕੇ ਤੇ ਮੈਨੂੰ ਹੋਰ ਇੱਕ ਚੇਤਾ ਆਇਆ ਗੱਲ ਦੇ ਗੱਲ ਵਿੱਚ, ਭਵਰਾ ਸਾਹਿਬ ਜਿਹੜੇ ਕਈ ਵਾਰ ਆਪਾਂ ਕਹਿੰਦੇ ਨਾ, ਤੁਸੀਂ ਕਹਿੰਦੇ ਕਿੱਦਾਂ ਚੜ੍ਹ ਜਾਂਦੇ ਦਰਖਤ ਤੇ। ਹਾਂਜੀ। ਮੈਂ ਵੀ ਕਈ ਵਾਰੀ ਹੈਰਾਨ ਹੁੰਦਾ ਵੀ ਯਾਰ ਹੁਣ ਮਿੱਤਰ ਕਹਿੰਦੇ ਤੁਸੀਂ ਟੈਲੀਫੋਨ ਹੀ ਚੱਕਦੇ, ਹੁਣ ਜਲਦੀ ਉੱਠ ਕੇ ਟੈਲੀਫੋਨ ਨਹੀਂ ਚੱਕ ਹੁੰਦਾ। ਪਰ ਅਸੀਂ ਜਦੋਂ ਪਿੰਡ 'ਚ ਰਹਿੰਦੇ ਹੁੰਦੇ ਸੀਗੇ, ਜਦੋਂ ਜਵਾਨ ਹੁੰਦੇ ਸੀਗੇ, ਸਾਡੇ ਪਿੰਡ ਗੁਰਦੁਆਰੇ 'ਚ ਪਿਲਕਣ ਹੁੰਦੀ ਸੀ ਬਹੁਤ ਵੱਡੀ, ਟਾਂਗ ਪੰਗਾ ਖੇਲਦੇ ਹੁੰਦੇ ਸੀਗੇ, ਤੇ ਅਸੀਂ ਦਰਖਤ 'ਤੇ ਇੱਦਾਂ ਚੜ੍ਹਦੇ ਹੁੰਦੇ ਸੀਗੇ ਜਦੋਂ ਜਾਨਵਰ ਚੜ੍ਹ ਜਾਂਦਾ ਛਾਲਾ ਮਾਰ ਕੇ। ਹਾਂਜੀ ਹਾਂਜੀ, ਹੈ ਕਿ ਨਹੀਂ? ਹਾਂਜੀ। ਤੇ ਦਰਖਤਾਂ ਦੇ ਇੱਦਾਂ ਹੀ ਚੜ੍ਹ ਜਾਂਦੇ ਸੀ, ਝੱਟ ਅਸੀਂ ਅੰਬਾਂ ਦੇ ਦਰਖਤ 'ਤੇ ਝੱਟ ਚੜ੍ਹ ਜਾਣਾ, ਝੱਟ ਉੱਤਰ ਆਉਣਾ, ਕਿਉਂਕਿ ਉਸ ਵੇਲੇ ਜਵਾਨੀ ਸੀਗੀ। ਹਾਂਜੀ, ਹੈ ਨਾ ਜੀ। ਹੁਣ ਬੁਢਾਪਾ, ਬਸ ਆਹ ਫਰਕ ਆ ਭੰਬਰਾ ਸਾਹਿਬ, ਤਿੰਨ ਅਵਸਥਾ ਨੇ ਜਿਹੜੀਆਂ ਨਾ, ਬਾਲ ਜਵਾਨੀ ਔਰ ਬਿਰਧ। ਹੁਣ ਉਹਦੇ ਆਪਣੇ ਆਪਣੇ ਕੰਮ, ਆਪਣਾ ਆਪਣਾ ਕੰਮ ਆ। ਉਹ ਤੋਂ ਜਿਹੜਾ ਬਚਪਨ ਦਾ ਉਹ ਜਵਾਨ ਨਹੀਂ ਕਰ ਸਕਦਾ, ਜਿਹੜਾ ਜਦੋਂ ਜਵਾਨੀ 'ਚ ਹੁੰਦਾ ਉਹ ਵਡੇਪੇ ਵਾਲਾ ਨਹੀਂ ਕਰ ਸਕਦਾ। ਵਡੇਪਾ ਆ, ਅਸੀਂ ਉੱਠਣ ਨੂੰ ਵੀ ਕਿੰਨੇ ਚਿਰ ਲੱਗ ਜਾਂਦਾ, 10-15 ਸੈਕਿੰਡ ਐਵੇਂ ਹੀ ਲੱਗ ਜਾਂਦੇ ਆ। ਹੋ ਜਾਂਦੇ ਜੀ, ਹੋ ਜਾਂਦੇ। ਹਾਂਜੀ, ਹੈ ਕਿ ਨਾ ਜੀ? ਬਿਲਕੁਲ। ਇਸ ਕਰਕੇ ਜੇ ਕਈ ਵਾਰੀ ਸਾਨੂੰ ਵੀ ਤਾਂ ਚੇਤਾ ਆਉਂਦਾ, ਬੈ ਤੁਸੀਂ ਪ੍ਰੋਗਰਾਮ ਲਿਆ ਕੇ ਸਗੋਂ ਯਾਦ ਕਰਾ ਦਿੰਦੇ ਹਾਂ ਪੁਰਾਣੀਆਂ ਯਾਦਾਂ, ਸੁਨਹਿਰੀ ਯਾਦਾਂ। ਤੇ ਅਸੀਂ ਵੀ ਘਰ ਬੈਠੇ, ਆਪਾਂ ਕਈ ਵਾਰੀ ਟੈਲੀਫੋਨ ਕਰੀਏ ਤੇ ਭਾਵੇਂ ਨਾ ਕਰੀਏ, ਪਰ ਦਿਲ ਤਾਂ ਆਉਂਦਾ ਵੀ ਯਾਰ ਅਸੀਂ ਟਾਂਗ ਪੰਗਾ ਖੇਡਦੇ ਹੁੰਦੇ ਸੀਗੇ, ਅਸੀਂ ਪਿਲਕਣ 'ਤੇ ਚੜ੍ਹ ਜਾਂਦੇ ਸੀ, ਪਿੱਪਲ 'ਤੇ ਏਦਾਂ ਚੜ੍ਹ ਜਾਣਾ ਜਿਵੇਂ ਜਾਨਵਰ ਜਨੌਰ ਚੜ੍ਹ ਜਾਂਦੇ ਛਾਲਾ ਮਾਰ ਕੇ। ਹਾਂਜੀ ਹਾਂਜੀ। ਤੇ ਅੱਜ ਉੱਠ ਵੀ ਨਹੀਂ ਹੁੰਦਾ ਜਲਦੀ ਭਾਜੀ। ਉਹਨਾਂ ਦਿਨਾਂ ਦੇ ਵਿੱਚ ਦੇਖੋ, ਦਰਖਤਾਂ 'ਤੇ ਚੜ੍ਹ ਜਾਈਦਾ ਸੀ, ਡਰ ਨਹੀਂ ਸੀ ਲੱਗਦਾ। ਹੁਣ ਜੇ ਪੌੜੀ ਦੇ 4 ਡੰਡੇ ਚੜੀਏ ਤਾਂ ਉਦੋਂ ਡਰ ਲੱਗਦਾ ਕਿਤੇ ਡਿੱਗਣਾ ਪਈ ਹੈ। ਹਾਂਜੀ, ਨਹੀਂ ਸੱਚੀ ਗੱਲ, ਮੈਂ ਭੰਬਰਾ ਸਾਹਿਬ ਮੈਂ ਆਪਣੀ ਗੱਲ ਦੱਸਦਾ। ਟਾਂਗ ਸਾਡੇ ਪਿੰਡ ਗੁਰਦੁਆਰੇ ਦੇ ਬਿਲਕੁਲ ਹੁੰਦੀ ਸੀ ਬਹੁਤ ਵੱਡੀ। ਹਾਂਜੀ। ਤੇ ਉਹਦੇ ਥੱਲੇ ਅਸੀਂ ਮੈਚ ਟਾਂਗ ਪੰਗਾ ਖੇਡਣਾ, ਤੇ ਇੱਦਾਂ ਚੜ੍ਹਦੇ ਹੁੰਦੇ ਸੀ। ਮੈਨੂੰ ਜਿੱਦਾਂ ਕੱਲ੍ਹ ਦੀ ਗੱਲ ਹੁੰਦੀ ਆ, ਹਾਂਜੀ, ਕਈ ਵਾਰੀ ਮੈਨੂੰ ਆਪਣੇ ਆਪ ਨੂੰ ਯਕੀਨ ਨਹੀਂ ਆਉਂਦਾ ਵੀ ਯਾਰ ਹੁਣ ਉੱਠਣ ਨੂੰ ਸੋਫੇ ਤੋਂ 15 ਸੈਕਿੰਡ ਲੱਗ ਜਾਂਦੇ, 20 ਸੈਕਿੰਡ, ਉਦੋਂ ਮਾੜੀ ਛਾਲ 'ਤੇ ਉਹ ਜਾਂਦੇ ਸੀਗੇ। ਹਾਂਜੀ, ਹੈ ਨਾ? ਬਿਲਕੁਲ ਜੀ, ਕਰਕੇ ਯਾਦ ਤੇ ਇਹ ਸੁਨਹਿਰੀ ਯਾਦਾਂ ਜਾਂ ਯਾਦਾਂ ਤੇ ਆਉਂਦੀਆਂ ਨੇ। ਬਿਲਕੁਲ, ਇਹ ਕੁਦਰਤ ਦਾ ਇੱਕ ਨਿਯਮ ਆ ਨਾ, ਜਿਹੜਾ ਭਵਰਾ ਸਾਹਿਬ, ਬਾਲ ਜਵਾਨੀ ਔਰ ਬਿਰਧ ਹੋਣ, ਬਸ ਉਹ ਜਿਹੜਾ ਅਸੂਲ ਆ ਨਾ, ਉਹ ਸਾਰਿਆਂ 'ਤੇ ਲਾਗੂ ਆ, ਸਾਰਿਆਂ 'ਤੇ ਲਾਗੂ ਹੁੰਦਾ। ਹਾਂਜੀ ਹਾਂ, ਇਹ ਸਾਰਿਆਂ 'ਤੇ ਲਾਗੂ ਆ ਭਵਰਾ ਸਾਹਿਬ। ਅਤੇ ਚੇਤਾ ਤਾਂ ਸਾਰਾ ਕੁਛ ਹੀ ਆਉਂਦਾ, ਬਹੁਤ ਚੇਤਾ ਆਉਂਦਾ। ਹਾਂਜੀ, ਬਿਲਕੁਲ ਜੀ। ਅਤੇ ਚਲੋ ਗੁਰਦੇਵ ਭਾਅ ਜੀ, ਥੈਂਕ ਯੂ ਜੀ ਤੁਹਾਡਾ। ਠੀਕ ਠਾਕ ਆ? ਦੇਖੋ ਕਿੰਨੇ ਬੜੇ ਆਰਾਮ ਦੇ ਨਾਲ ਇੱਥੇ ਬੈਠੇ ਹਾਂ, ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂ। ਤੇ ਇਹਦੇ ਭਰਾਵਾਂ ਦਾ, ਵੱਡਿਆਂ ਦਾ ਆਸ਼ੀਰਵਾਦ ਰਵੇ ਤੇ ਬੜਾ ਫਿਰ ਵਾਹਿਗੁਰੂ ਸਾਰਿਆਂ ਨੂੰ ਇਸ ਤਰ੍ਹਾਂ ਸਿਹਤਯਾਬੀ ਬਖਸ਼ੇ, ਤੰਦਰੁਸਤੀ ਬਖਸ਼ੇ ਭਾਈ। ਜੀ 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 ਜੀ, ਹੈ ਕਿ ਨਹੀਂ? ਤੇ ਬਾਕੀ ਸਾਰਾ ਕੁਛ ਜੋ ਕਰਨਾ ਉੱਪਰ ਵਾਲੇ ਨੂੰ, ਉਹ ਤਾਂ ਕਰਨਾ ਉਹ ਤਾਂ ਕਰਨਾ। ਹਾਂਜੀ ਹਾਂਜੀ, ਉਹਦੇ ਖਿਲਾਫ ਤੇ ਅਸੀਂ ਜਾ ਨਹੀਂ ਸਕਦਾ, ਹੈ ਨਾ? ਜੇ ਜਾਣ ਦੀ ਕੋਸ਼ਿਸ਼ ਕਰਾਂਗੇ ਤੇ ਫਿਰ ਮੂੰਹ ਦਿਖਾਣੀ ਪਏਗੀ। ਜੀ ਜੀ, ਇਸ ਕਰਕੇ ਉਹ ਜੋ ਪਰਮਾਤਮਾ ਨੇ ਕਰਨਾ ਉਹਦੇ ਭਾਣੇ 'ਚ ਰਹਿਣਾ ਪੈਣਾ। ਬਿਲਕੁਲ। ਸਾਨੂੰ ਤਾਂ ਮਹਾਰਾਜ ਨੇ ਇੱਦਾਂ ਕਿਹਾ ਵੀ ਤੇਰਾ ਕੀ ਮਿੱਠਾ ਲੱਗੇ, ਬਸ ਇੱਦਾਂ ਹੀ ਕਹਿਣਾ ਵੀ ਜੋ ਤੂੰ ਕਰਦਾ ਠੀਕ ਵਾ। ਸਾਨੂੰ ਉਹਨੇ ਇਨਸਾਨ ਬਣਾਇਆ, ਸਾਡੇ 'ਚ ਇਨਸਾਨੀਅਤ ਹੋਣੀ ਚਾਹੀਦੀ ਆ, ਹੋਣੀ ਚਾਹੀਦੀ। ਬਿਲਕੁਲ, ਕੁਛ ਕਰਨਾ ਚਾਹੀਦਾ, ਹਿੰਮਤ ਨਹੀਂ ਛੱਡਣੀ ਚਾਹੀਦੀ, ਕੋਸ਼ਿਸ਼ ਕਰਨੀ ਚਾਹੀਦੀ, ਇਹਦੂ ਜ਼ਿਆਦਾ ਅਸੀਂ ਕੁਛ ਨਹੀਂ ਕਰ ਸਕਦੇ। ਜੀ ਜੀ ਜੀ, ਹੈ ਨਾ ਜੀ? ਬਿਲਕੁਲ ਜੀ, ਬਿਲਕੁਲ। ਭਵਰਾ ਸਾਹਿਬ ਬਸ ਇੰਨੀ ਕੁ ਹਾਜ਼ਰੀ ਲਾ ਲਿਓ ਮੇਰੇ ਵੀਰ। ਚੰਗਾ, ਥੈਂਕ ਯੂ ਜੀ ਤੁਹਾਡਾ, ਬਹੁਤ ਬਹੁਤ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਹ ਸਨ ਸਾਡੇ ਵੀਰ ਗੁਰਦੇਵ ਭੋਗਲ ਜੀ, ਔਰ ਇਹਨਾਂ ਨੇ ਕਈ ਚੀਜ਼ਾਂ ਅੱਜ ਫਿਰ ਚੇਤੇ ਕਰਾ ਦਿੱਤੀਆਂ। ਦਰੱਖਤਾਂ 'ਤੇ ਚੜ੍ਹ ਜਾਈਦਾ ਸੀਗਾ, ਅੰਬਾਂ 'ਤੇ ਚੜ੍ਹ ਜਾਈਦਾ ਸੀਗਾ, ਔਰ ਕਿਤੇ ਜਾਂ ਕੋਈ ਫਰੂਟ ਤੋੜਨਾ ਹੋਵੇ ਅਤੇ ਜਾਂ ਉੱਦਾਂ ਵੀ ਜਦੋਂ ਖੇਲਦਿਆਂ ਖੋਲਦਿਆਂ 'ਤੇ ਵੀ ਕਿਸੇ ਵੇਲੇ ਇੱਕ ਦੂਜੇ ਦੇ ਮਗਰ ਜਦੋਂ ਪੈਣਾ ਅਤੇ ਉਹ ਦਰੱਖਤ 'ਤੇ ਚੜ੍ਹ ਜਾਣਾ ਉਹਨਾਂ ਨੇ ਜਾ ਕੇ, ਅਤੇ ਦੂਜੇ ਪਾਸੇ ਡਾਂਡੀ ਦੇ ਨਾਲ ਲੰਮ ਕੇ ਦੂਜੇ ਚੜ੍ਹਦਿਆਂ ਅਤੇ ਉੱਧਰ ਦੂਜੇ ਪਾਸੇ ਛਾਲ ਮਾਰ ਦੇਣੀ। ਔਰ ਇਹ ਟਾਈਮ ਜਿਹੜਾ ਹੁੰਦਾ, ਜਿਸ ਤਰ੍ਹਾਂ ਉਹਨਾਂ ਨੇ ਦੱਸਿਆ, ਬਾਲ ਜਵਾਨੀ ਅਤੇ ਬੁਢੇਪਾ ਹਰੇਕ 'ਤੇ ਆਉਂਦਾ, ਔਰ ਇਹਨਾਂ ਜੋ ਜਿਹੜੇ ਹੁਣ ਸਾਡੇ ਅਰਗੇ ਜਿਹੜੇ ਇਸ ਥਰਡ ਸਟੇਜ ਦੇ ਵਿੱਚ ਹੈਗੇ ਆ, ਜਿੱਦਾਂ ਸਾਡੇ ਵੀਰ ਜੀ ਗੁਰਦੇਵ ਭੋਗਲ ਜੀ ਵੀ ਆ, ਉਹ ਤਾਂ ਕਾਫੀ ਮੇਰੇ ਨਾਲੋਂ ਸੀਨੀਅਰ ਹਨ, ਔਰ ਸਾਨੂੰ ਵੀ ਕਿਸ ਵੇਲੇ ਚੇਤਾ ਆ ਜਾਂਦਾ ਵੀ ਜਦੋਂ ਅਸੀਂ ਬੱਚੇ ਹੁੰਦੇ ਸੀ ਜਾਂ ਜਵਾਨ ਹੁੰਦੇ ਸੀ ਅਤੇ ਕਿਹੜੇ ਕਿਹੜੇ ਜੰਗ ਪਲੰਗਿਆਂ 'ਤੇ ਭੱਜੇ ਫਿਰਦੇ ਹੁੰਦੇ ਸੀਗੇ। ਔਰ ਮੈਂ ਆਪਣੀ ਗੱਲ ਦੱਸਦਾ ਕਿ ਹੁਣ ਮੈਂ, ਮੇਰਾ ਖਿਆਲ 10-11 ਸਾਲ ਦਾ ਸੀਗਾ, ਅਤੇ ਸਾਡੇ ਸਕੂਲ ਦਾ ਨਾਮ ਉੱਥੇ ਅਫਰੀਕਾ ਦੇ ਵਿੱਚ ਟ੍ਰਾਂਸ ਨਜ਼ੋਆ ਐਂਡ ਪ੍ਰਾਇਮਰੀ ਸੈਕੰਡਰੀ ਸਕੂਲ ਕਟਾਲੀ ਸੀਗਾ।
अगर मेरा कोई वीर भैन भरा किटाली तो कोई सुनता हो शायद उन्होंने जरूर पता होगा। एक तो टाउन सेंटर के हों एक जो स्कूल सेगा छोटिया वास्ते साड़ी एज वाले वास्ते उन्होंने सेगा थोड़ा जहा दो गुरुद्वारे होंगे से उन्होंने गब्बे की राह जाता हूँ असं अगे जा के उन्होंने क्लीयर करके उत्थे नवा स्कूल बनाया सेगा। तो उत्थे जो अजकल ट्रेंड तुरिया भी उत्थे स्टील दे कंस्ट्रक्ट किए हुए इरेक्ट किए हुए पाइपां दे जंग पड़ंगे जो उत्थे काफ़ी बनाए हो मैं उत्थे चढ़िया और डिग पिया छाल मारी तो डिग पिया तो मेरी बांह ते सट लग गई। तो जैसे किसी वेले सोची जा तो देखी जा भी वह दो तीन महीने जो प्लास्टर प्लूस्टर लगा रहा बांह के उत्ते तो किस तरह महसूस होंदा सी बजे महसूस होंदा सीगा। तो घरदिया ने भी बड़ा रखना भी उठे ना इतों क्योंकि बांह हिल सकती है जो किदा भी आ। तो यह सारिया चीज़ा जो तुम देखते हैं ना कि सोचने लग पैने तो यह लगता भी जिदा ये किसी फिल्म की तरह जो टाइम एड्डी छेती गुजर गया और पता ही नहीं लगा कि एक जिदा ड्रीम की तरह। तो जदों तो सारे काम ठीक सके जो सब कुछ सही हो रहा है तो उदों कोई मालूम नहीं होंगे जो कि कोई ढिला मठा हो जाता सगा कोई हबी नबी हो जाती सी बीमार हो जाती सी तो उदों फिर टाइम ड्रैग करना शुरू हो जाता है। और ये जड़ी गल स्पार्क इतों हुई सी कि साढ़े वीर गुरदेव भोगल जी होना ने कहा कि दरख्तों पर चढ़ जाइए सगा तो वह भी टाइम होंदा सीगा। और हुण तो इतों दस बन डंडे पौड़ी दे चढ़ के किते कोई माड़ा मोटा कोई काम करना होवे किसे विंडो देखना होवे जां करना होवे पौड़ी दे चढ़ के तो उह ही डर लगता हौली हौली फड़ के दो हत्थां दे नाल उतरी दा नहीं तो अगे चार पाँच डंडे तो उदा ही छाल मार के उतर जाइदा सीगा। तो वह टाइम टाइम की गल हुंदी आ। तो होर जिस तरह हाँ मैं पहला दस रहा सीगा कोला आने तो पहला कि जदों मैं उत्थे अपने वीरां नूं ते जिहड़े इत्थे दे बच्चे सीगे उन्हां नूं दसना शुरू किया कि कणक की वढाई करके तो एक पेड़ बनाया हुंदा सीगा फ्लैट जगह पानी पूनी दे के उन्हूं थोड़ा जिहा थापड़ थुप्पड़ के दो चार दिन सुका के तो गोल राउंड दे विच उह भरियां सारियां उत्थे विछाइयां जांदियां सीगियां। और वह मेरा ख्याल है कि शायद तुहाडे कई वीरां नूं पता होवे कि फले बनाए होंदे सीगे एक जो तकरीबन पाँच छे फुट विड्थ दे विच तीन फुट सॉरी पाँच छे फुट लेंथ दे विच और दो तीन फुट विड्थ दे विच ते काफ़ी भारे होंदे सी ते वह अपने पशुओं के नाल बौलदां दे नाल जोड़ के उन्हूं उन्हां दे उत्ते चलाया जांदा सीगा जिहड़े कि वह सारे जो कख सन वह पशुओं के पैरों के नाल भी मिध के भी सारे वो जो सिट्टियां दे विच्चों कणक निकल जांदी सीगी। तो वह किस वेले अद्धी अद्धी दिहाड़ी जां किस किस वेले सारी दिहाड़ी भी लगे रहना तो वह पूरी होनी तो फिर कट्ठे करके उसनों जदों देखना भी हवा आ रही है तो उस छज दे नाल उड़ा के कणक एक पासे करनी तो तूड़ी एक पासे करनी और ओहो इन्ना सरप्राइज हो रहे सीगे कि कहिंदे सी भी इन्ना स्लो काम। तो चलो अजकल जो देखते हैं कि उत्थे कणक कढ़न वालियां जां सारियां हो मशीनां लगियां होईयां हन उन्ना सब कुछ हो जाता है। तो अजकल तो फले फुले कोई चलाउंदा नहीं गा बल्ते जो बोल्द भी है नहीं गे लोकां कोल और क्योंकि उन्होंने सारे ट्रैक्टरां नाल ही अपनी वाही शुरू की आ खूह नहीं वगदे और जो गड्ढा गुड्ढा हुंदा सीगा उहदी थां ट्रॉलियां चल पईआं हन ते काम बड़ा सौखा हो चुका है। पर जदों इमेजिन करिए कि जदों उन्हां पुराने जमानियां दे विच ये सारे काम करने पैंदे सी ते उदों किस तरह महसूस हुंदा सीगा। और उदों टाइम जदों सीजन हुंदा सीगा ते बड़ी छेती निबड़ जांदा सीगा। तो इहो जिहियां चीज़ां जदों तुसीं किसी बच्चे नूं समझाउणियां शुरू करो ना वह इमेजिन भी नहीं कर सकते की हुंदा सीगा। ते एक होर कॉलर साडे नाल जुड़ चुके हैं वैलकम है जी तुहाडा तुसीं कौन बोल रहे हो और कित्थों बोल रहे हो? पंबरा साहब मैं गुरदेव सिंह भोगल बोल रहा कोई कॉलर नहीं हजे आया। हाँ जी कोई नहीं मैं सुनहरी याद होर याद तुहाडा सांझी कर लईए जी जी। तो वो ये आ पंबरा साहब असं अपने जो पिंड रहिंदे सीगे तां असीं नाल दे पिंड चक्की आउणी उत्थे दाणे फेयाउण जाईदा सीगा। हाँ जी
ਜਦ ਦਾਣੇ ਫਿਆਉਣ ਜਾਇਦਾ ਸੀਗਾ ਤੇ ਅਸੀਂ ਜਦੋਂ ਬਕਾਬਰ ਜਾਂ ਬਕਾਬਰ ਧਮਾਈ ਵੱਲ ਉਧਰ ਨੂੰ ਜਾਇਦਾ ਸੀ ਨਾ ਦਾਣੇ ਫਿਆਉਣ ਜਾਂ ਇੱਧਰ ਸਿਮਲੀ ਹੁੰਦੀ ਜਾਂ ਉਧਰ ਨੂੰ ਜਾਇਦਾ ਸੀਗਾ ਜਾਂ ਇੱਧਰੋਂ ਆਈਦਾ ਸੀ ਬਕਾਬਰ ਵੱਲੋਂ ਤਾਂ ਉਧਰੋਂ ਕਬਰਾਂ ਵਿੱਚ ਦੀ ਆਉਣਾ ਸਾਡੇ ਅੱਛਾ ਕਬਰਾਂ ਵਿੱਚ ਦੀ ਉੱਥੇ ਮੈਨੂੰ ਦੋ ਭਰਾ ਸੀਗੇ ਸੋਹਣ ਤੇ ਮੋਹਣ ਉਹ ਦੋਨੋਂ ਦੁਨੀਆਂ ਨੂੰ ਛੱਡ ਗਏ ਨੇ ਵਿਚਾਰੇ ਤੇ ਉਹ ਇੱਥੇ ਸਾਡੇ ਆਪਣੇ ਪਿੰਡ ਬੜਪੇ ਤਾਂ ਰਹਿੰਦੇ ਸੀਗੇ ਕਿਉਂਕਿ ਉਹ ਨਾਨਕੇ ਸੀਗੇ ਤੇ ਉਹਨੇ ਮੈਨੂੰ ਦੇਖ ਲਿਆ ਆਉਂਦੇ ਨੂੰ ਵੀ ਕਬਰਾਂ ਵਿੱਚ ਦੀ ਦੇਵੀ ਸਾਈਕਲ ਤੇ ਆਉਂਦਾ ਤਾਂ ਉਹਨੇ ਮੇਰੀ ਬੀਬੀ ਨੂੰ ਮੇਰੀ ਮਦਰ ਨੂੰ ਬੀਬੀ ਅਸੀਂ ਕਹਿੰਦੇ ਹੁੰਦੇ ਸੀ ਨਾ ਬੀਬੀ ਨੂੰ ਦੱਸਤਾ ਕਹਿੰਦਾ ਮਾਮੀ ਜੀ ਦੇਵੀ ਕਹਿੰਦਾ ਕਬਰਾਂ ਵਿੱਚ ਦੀ ਆਉਂਦਾ ਅੱਛਾ ਅੱਛਾ ਕਬਰਾਂ ਵਿੱਚ ਦੀ ਆਉਂਦਾ ਤਾਂ ਮੈਨੂੰ ਬੀਬੀ ਕਹਿੰਦੀ ਮਾਲ ਉਧਰ ਦੀ ਨਾ ਆਇਆ ਕਰ ਕਬਰਾਂ ਵਿੱਚ ਦੀ ਨਾ ਆਇਆ ਕਰ ਨਾ ਜਾਇਆ ਕਰ ਅੱਛਾ ਮੈਂ ਕਿਹਾ ਕੀ ਗੱਲ ਵਾ ਕਹਿੰਦੀ ਉੱਥੇ ਕਹਿੰਦੀ ਜਦੋਂ ਹਨੇਰਾ ਹੋਣ ਲੱਗਦਾ ਹਲੇ ਤਾਂ ਲੋ ਆ ਜਦੋਂ ਹਨੇਰਾ ਹੋਣ ਲੱਗਦਾ ਉੱਥੇ ਭੂਤ ਪ੍ਰੇਤ ਹੁੰਦੇ ਆ ਅੱਛਾ ਮੈਂ ਕਿਹਾ ਮੈਨੂੰ ਤਾਂ ਕਦੇ ਨੀ ਕੁਛ ਭੂਤ ਪ੍ਰੇਤਾਂ ਨੇ ਕਿਹਾ ਮੈਂ ਤਾਂ ਹਮੇਸ਼ਾ ਉਧਰ ਦੀ ਜਾਣਾ ਉਹਨੂੰ ਪਤਾ ਨਾ ਸੀ ਜਿੱਦਣ ਸੋਹਣ ਨੇ ਜਾਂ ਮੋਹਣੀ ਨੇ ਦੋਨਾਂ ਭਰਾਵਾਂ ਚੋਂ ਇੱਕ ਨੇ ਸ਼ਿਕਾਇਤ ਕੀਤੀ ਮਾਮੀ ਅਖੇ ਦੇਵੀ ਕਬਰਾਂ ਵਿੱਚ ਦੀ ਆਉਂਦਾ ਹੁੰਦਾ ਤਾਂ ਉਦੋਂ ਮੈਂ ਕਿਹਾ ਬੀਬੀ ਮੈਂ ਤਾਂ ਜਾਣਾ ਉਧਰ ਦੀ ਮੈਨੂੰ ਤਾਂ ਭੂਤਾਂ ਨੇ ਕਦੇ ਨੀ ਕੁਛ ਕਿਹਾ ਅਸਲੀ ਗੱਲ ਜਿਹੜੀ ਹੈ ਆਪਣੇ ਭਵਰਾ ਸਾਹਿਬ ਸੱਚੀ ਗੱਲ ਵਾ ਅਸਲੀ ਗੱਲ ਵਾ ਜੇ ਗੁਰੂ ਨਾਨਕ ਪਾਤਸ਼ਾਹ ਦੀ ਫਿਲਾਸਫੀ ਤੁਸੀਂ ਦੇਖੋ ਨਾ ਉਹਨਾਂ ਦੀ ਵਿਚਾਰਧਾਰਾ ਉਹ ਭੂਤ ਪ੍ਰੇਤ ਕਿਹਨੂੰ ਕਹਿੰਦੇ ਨੇ ਕਬਰਾਂ ਵਿੱਚ ਜਿਹੜੇ ਉਹ ਨੀ ਭੂਤ ਪ੍ਰੇਤ ਕਹਿੰਦੇ ਗੁਰੂ ਮਹਾਰਾਜ ਉਹਨੂੰ ਭੂਤ ਪ੍ਰੇਤ ਕਹਿੰਦੇ ਨੇ ਜਿਹੜਾ ਪਰਮਾਤਮਾ ਨਾਲੋਂ ਟੁੱਟ ਗਿਆ ਹੋਵੇ ਬਿਲਕੁਲ ਜਿਹਦੇ ਅੰਦਰ ਇਨਸਾਨੀਅਤ ਨਾ ਰਹੀ ਹੋਵੇ ਜਿਸ ਮਨੁੱਖ ਦੇ ਅੰਦਰ ਮਨੁੱਖਤਾ ਗਾਇਬ ਹੋ ਜਾਏ ਇਮਾਨਦਾਰੀ ਰਹੀ ਨਾ ਹੋਵੇ ਇਨਸਾਨੀਅਤ ਖਤਮ ਹੋ ਜਾਏ ਉਹਨੂੰ ਗੁਰੂ ਨਾਨਕ ਪਾਤਸ਼ਾਹ ਭੂਤ ਪ੍ਰੇਤ ਕਹਿੰਦੇ ਨੇ ਤੇ ਮੈਂ ਆਪਣੀ ਬੀਬੀ ਨੂੰ ਵੀ ਇਹੋ ਜਿਹਾ ਬੀਬੀ ਮੈਂ ਕਿਹਾ ਬੀਬੀ ਮੈਂ ਤਾਂ ਹਮੇਸ਼ਾ ਜਾਣਾ ਇੱਦਾਂ ਕਹਿੰਦੀ ਹੈ ਮਰ ਗਈ ਹਾਂਜੀ ਹਾਂਜੀ ਬਿਲਕੁਲ ਸਹੀ ਆ ਗੁਰਦੇਵ ਜੀ ਤੁਹਾਡੀ ਗੱਲਬਾਤ ਹਾਂਜੀ ਨਿਆਣੇ ਸੀ ਉਦੋਂ ਸਾਨੂੰ ਗੁਰਬਾਣੀ ਤੇ ਨਹੀਂ ਸੀ ਆਉਂਦੀ ਪਰ ਹੁਣ ਪਤਾ ਲੱਗਾ ਵੀ ਸੱਚੀ ਭੂਤ ਪ੍ਰੇਤ ਤਾਂ ਪਿੰਡਾਂ ਚ ਰਹਿੰਦੇ ਆ ਕਬਰਾਂ ਚ ਥੋੜੀ ਰਹਿੰਦੇ ਬਿਲਕੁਲ ਜਿਹੜਾ ਬੰਦਾ ਰੱਬ ਨਾਲ ਟੁੱਟ ਜਾਏ ਇਨਸਾਨੀਅਤ ਨਾਲ ਟੁੱਟ ਜਾਏ ਇਮਾਨਦਾਰੀ ਨਾਲ ਟੁੱਟ ਜਾਏ ਉਹ ਭੂਤ ਪ੍ਰੇਤ ਹੁੰਦਾ ਬਿਲਕੁਲ ਸਹੀ ਗੱਲ ਹਾਂ ਮੈਂ ਕਿਹਾ ਚਲੋ ਕੋਈ ਕਾਲਰ ਨਹੀਂ ਆਇਆ ਮੈਂ ਤੁਹਾਡਾ ਸਮਾਂ ਲਿਆ ਤੇ ਬਹੁਤ ਧੰਨਵਾਦ ਤੁਹਾਡਾ ਵੀ ਕੋਈ ਨਹੀਂ ਸਾਹਿਬ ਦੇ ਵੀ ਸਮਾਂ ਦੇਣ ਦਾ ਤੁਹਾਡਾ ਤੁਸੀਂ ਵੈਲਕਮ ਹਰ ਵੇਲੇ ਹਾਂਜੀ ਵਾਹਿਗੁਰੂ ਜੀ ਫਤਿਹ ਜੀ ਹਾਂਜੀ ਇਹ ਜੋ ਦੱਸਿਆ ਇਹਨਾਂ ਨੇ ਸਾਡੇ ਗੁਰਦੇਵ ਭਾਅ ਜੀ ਹੋਣਾਂ ਨੇ ਕਿ ਕੋਈ ਭੂਤ ਪ੍ਰੇਤ ਨਹੀਂ ਹੁੰਦੇ ਇਹ ਸਿਰਫ ਮਨ ਦਾ ਡਰ ਆ ਤੁਸੀਂ ਦੇਖੋਗੇ ਜਦੋਂ ਤੁਹਾਨੂੰ ਪਤਾ ਲੱਗਦਾ ਉਦੋਂ ਤੁਸੀਂ ਸੋਚਣ ਲੱਗ ਪਏ ਨੇ ਵੀ ਇਹ ਕਬਰਾਂ ਦੇ ਵਿੱਚ ਤਾਂ ਮੈਂ ਨਾ ਕਰਿਆ ਅਗਰ ਤੁਹਾਨੂੰ ਪਤਾ ਨਾ ਹੋਵੇ ਤਾਂ ਤੁਸੀਂ ਕਿਸੇ ਪਿੰਡ ਦੇ ਲਾਗ ਦੀ ਜਾਂ ਕਿਤੇ ਜਾ ਰਹੇ ਹੋ ਉਹਦੇ ਲਾਗ ਦੀ ਬੜੇ ਸੋਹਣੇ ਲੰਘ ਜਾਂਦੇ ਆ ਜੋ ਤੁਹਾਨੂੰ ਨਹੀਂ ਪਤਾ ਹੁੰਦਾ ਜਦੋਂ ਫਿਰ ਪਤਾ ਹੁੰਦਾ ਥੋੜ੍ਹਾ ਜਿਹਾ ਉਹ ਫਿਰ ਆਪਣੇ ਜਿਹੜੇ ਦਿਮਾਗ ਦੀ ਅਵਸਥਾ ਹੀ ਕੁਛ ਇਹੋ ਜਿਹੀ ਹੋ ਜਾਂਦੀ ਆ ਕਿ ਬੰਦਾ ਸੋਚਣ ਲੱਗ ਪੈਂਦਾ ਵੀ ਇਹ ਕਬਰਾਂ ਇੱਥੇ ਜ਼ਰੂਰ ਕੁਛ ਨਾ ਕੁਛ ਹੋਣਾ ਅਤੇ ਇਸ ਬਾਰੇ ਕੋਈ ਜ਼ਿਆਦਾ ਇੱਦਾਂ ਫਿਕਰ ਕਰਨ ਦੀ ਲੋੜ ਨਹੀਂ ਹੈ ਜਿਸ ਤਰ੍ਹਾਂ ਉਹਨਾਂ ਨੂੰ ਦੱਸਿਆ ਕਿ ਭੂਤ ਪ੍ਰੇਤ ਪਿੰਡਾਂ ਦੇ ਵਿੱਚ ਰਹਿੰਦੇ ਆ ਹਾਂਜੀ ਸਾਡਾ ਇੱਕ ਹੋਰ ਕਾਲਰ ਜੁੜ ਚੁੱਕੇ ਹਨ ਵੈਲਕਮ ਹੈ ਜੀ ਤੁਹਾਡਾ ਤੁਸੀਂ ਕੌਣ ਬੋਲ ਰਹੇ ਹੋ ਕਿੱਥੋਂ ਬੋਲ ਰਹੇ ਹੈਲੋ ਮੈਂ ਮੁਹੰਮਦ ਬੋਲ ਰਿਹਾ ਮੈਂ ਕਿਹਾ ਦੁਬਾਰਾ ਮੈਂ ਗੱਲ ਯਾਦ ਆ ਗਈ ਸੀ ਜੀ ਤੁਹਾਡੇ ਪ੍ਰੋਗਰਾਮ ਤੋਂ ਪਹਿਲੇ ਮੈਂ ਦੇਖ ਰਿਹਾ ਸਾਂ ਉਹ ਦਲੀਪ ਕੁਮਾਰ ਦੇ ਫਿਲਮਾਂ ਦੇ ਗਾਣੇ ਤੇ ਵਜੰਤੀ ਮਾਲਾ ਦਿਖਾ ਰਹੇ ਸਨ ਤੇ ਉਹ ਦਲੀਪ ਕੁਮਾਰ ਬੜੇ ਮਸ਼ਹੂਰ ਐਕਟਰ ਰਹੇ ਨੇ ਇੰਡੀਆ ਦੇ ਤੇ ਉਹ ਇੱਕ ਦਫ਼ਾ ਮੈਨੂੰ ਯਾਦ ਹੈ 1986 ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੈ ਜਦੋਂ ਪਾਕਿਸਤਾਨ ਆਪਣੀ ਵਾਈਫ ਸਾਇਰਾ ਬਾਨੋ ਦੇ ਨਾਲ ਆਏ ਸਨ ਸਾਇਰਾ ਬਾਨੋ ਵੀ ਬੜੀ ਮਸ਼ਹੂਰ ਐਕਟਰਸ ਰਹੀ ਹੈ ਬਿਲਕੁਲ ਜੀ ਹਾਂਜੀ ਹਾਂਜੀ ਤੇ ਦਲੀਪ ਕੁਮਾਰ ਦਾ ਅਸਲ ਤਾਲੁਕ ਜਿਹੜਾ ਨਾ ਪਿਸ਼ਾਵਰ ਨਾਲੇ ਤੇ ਮੈਂ ਵੀ ਇੱਕ ਦਫ਼ਾ ਮੈਨੂੰ ਯਾਦ ਹੈ ਮੈਂ ਅਸੀਂ ਗਏ ਸਾਂ ਪਿਸ਼ਾਵਰ ਕੋਈ ਕਾਲਜ ਵੱਲੋਂ ਪਿਕਨਿਕ ਤੇ ਕਿੱਸਾ ਖਾਨੀ ਬਾਜ਼ਾਰ ਹੈ ਬੜਾ ਮਸ਼ਹੂਰ ਪਿਸ਼ਾਵਰ ਦਾ ਉਹਦੇ ਕਰੀਬ ਇੱਕ ਮੱਲਾ ਖੁਦਾ ਦਾਤ ਕੇ ਪਤਾ ਨਹੀਂ ਇਸ ਤਰ੍ਹਾਂ ਦਾ ਨਾਂ ਹੈ ਜਿੱਥੇ ਦਲੀਪ ਕੁਮਾਰ ਦਾ ਘਰ ਅਜੇ ਵੀ ਹੈਗਾ ਤੇ ਉਹ ਅਸੀਂ ਉੱਥੇ ਕਿੱਸਾ ਖਾਨੀ ਬਾਜ਼ਾਰ ਰਹਿ ਰਹੇ ਤੇ ਉੱਥੇ ਉਹਨਾਂ ਨੂੰ ਦੱਸਿਆ ਕਿ ਦਲੀਪ ਕੁਮਾਰ ਦਾ ਨਾਲ ਹੀ ਉਹ ਕਿੱਸਾ ਖਾਨੀ ਦੇ ਬਾਜ਼ਾਰ ਦੇ ਮੱਲਾ ਖੁਦਾ ਦਾਤ ਉਹਨਾਂ ਦਾ ਅਜੇ ਵੀ ਉਹ ਘਰ ਹੈਗਾ ਮਤਲਬ ਕਹਿਣ ਦਾ ਮਤਲਬ ਇਹ ਕਿ ਆਦਮੀ ਜਿੰਨੀ ਵੀ ਉਹ ਮਸ਼ਹੂਰ ਹੋ ਜਾਏ ਜਾਂ ਜਿੰਨੀ ਵੀ ਪਾਪੂਲਰ ਹੋ ਜਾਏ ਲੇਕਿਨ ਆਪਣਾ ਭਾਈ ਵਤਨ ਜਾਂ ਜਿੱਥੇ ਉਹ ਜੰਮਿਆ ਪਲਿਆ ਉਹ ਨਹੀਂ ਭੁੱਲਦਾ ਬਿਲਕੁਲ ਜੀ ਮੈਂ ਜ਼ਿਕਰ ਕੀਤਾ ਕਿ ਦਲੀਪ ਕੁਮਾਰ ਦੇ ਤੁਹਾਡੇ ਉਹ ਗਾਣੇ ਸੁਣਾ ਰਹੇ ਸੋ ਹਾਂਜੀ ਤੇ ਉਹ ਮੈਨੂੰ ਯਾਦ ਆ ਗਿਆ ਕਿ ਮੈਂ ਵੀ ਇੱਕ ਸਾਹਾਨੀ ਬਾਜ਼ਾਰ 'ਚ ਗਿਆ ਸਾਂ ਇੱਕ ਵਾਰ ਤੇ ਉਹ ਪਿਸ਼ਾਵਰ ਵਿੱਚ ਤੇ ਉਹ ਦਲੀਪ ਕੁਮਾਰ ਵੀ ਉੱਥੋਂ ਦਾ ਪਿਸ਼ਾਵਰ ਦਾ ਰਹਿਣ ਵਾਲਾ ਸੀ ਰਾਜ ਕਪੂਰ ਵਗੈਰਾ ਦੀ ਫੈਮਿਲੀ ਦਾ ਉਹਨਾਂ ਦਾ ਵੀ ਘਰ ਹੈਗਾ ਉੱਥੇ ਪਿਸ਼ਾਵਰ ਵਿੱਚ
आदमी अपने जिहड़ा पाई घर होवे जिथे जमया पलिया होवे या बचपन गुजारिया होवे वो कदी भी नहीं भुलदा। नहीं बिल्कुल याद आउंदी आ, और किसे वेले इदां हुंदी कि बंदे दा जाण भी दिल करदा, देखण भी दिल करदा उत्थे। हाँ जी, ओके डॉक्टर साहब, थैंक यू जी। और ये मैं तुम्हें एक होर चीज़ दसदा जावां कि जो दिलीप कुमार जी और सारो बानो बड़े दोवें मशहूर एक्टर सन, इन्होंने मैरिज करा ले सीगे। और जो दिलीप कुमार आदा असली नाम यूसुफ, हो सकता तुम्हें पता भी हो, क्योंकि वो मुसलमान कम्यूनिटी में बिलोंग करता सीगा, पर जिहड़े आर्टिस्ट हुंदे आ इन्हां दा जो हुंदा एक ये सारे दे सांझे हुंदे आ, भावें किसी भी कम्यूनिटी दे होण, और क्योंकि यह सांझी गल करदे सारयां दे। तो साडा नंबर है 03007072460 ते आके तुसीं भी अगर कोई अपनी सुनहरी याद सांझी करनी चाहो तो जरूर कर सकते हो। और इस नाल मैनू किस किस वेले जदों मैं कोई सोचता हाँ तो मैनू जड़ा आ पिछे मेरी इधर साइड दे इधर तस्वीर लगी है पिछे आ दुध रिड़क हो रहा इहदा चेता आ जांदा, फिर आ पट्ठे कुतरदे इहदा चेता आ जांदा किस वेले, और आ जो मेरे पिछे लगी एक तस्वीर जड़ा कि माण दा मंजा, क्योंकि ये असी भी सौंदे रहे ना मंजिया तो यहोजा तो, और किसी वेले जो गर्मियों दिन बहर होंगे सी तो उदों जो मीह मूँह पैन लग पैना तो यही चौके मंजे असी किसी वेले साइड था नहीं साइड ना खड़े करके तो अंदर जोड़े मंजे पे होंगे सी उन्होंने जा सौना, क्योंकि जो पालंग पुलंग होंगे सी वह तो अंदर ही पे होंगे सके तो उत्थे जा के सौई दा सीगा। और जदों कि सोचिए और जिस नाल हूँ आह मेरे पिछे जो आह अमकान है इधरले पासे आह जो ये हैगा अपना मड दा बनया होया मिट्टी दा बनया होया, और इहदी खूबी यह होंदी सीगी कि गर्मियां दे विच इह नैचुरल चीज़ आ, गर्मियां दे विच बाहर इन्नी धुप पैंदी होवे ते इत्थे तुसीं चल जाओ अंदर, इत्थे जिद्दां अपने एयर कंडीशनिंग लगी होंदी इदां उत्थे अंदरों ठंड होंदी सी, और सियालां दे दिनां विच बाहर इन्नी गर्मी पैंदी सी ते अंदर बाहर इन्नी ठंड पैंदी हुंदी सी ते अंदर इन्नी गर्मी हुंदी सी। ते इक होर कॉलर साडे नाल जुड़ चुके हन, वेलकम है जी तुहाडा, तुसीं कौन बोल रहे हो और कित्थों बोल रहे हो? हैलो भाजी, मैं जसिंदर कौर बोल रही हां रीतवा तों। हां जी वेलकम है जी तुहाडा, होर सुनाओ की हाल चाल? बड़ी ठीक, आवाज बड़ी थोड़ी हुंदी, पता नहीं की गल है। हां जी फोन च आवाज थोड़ी थोड़ी हुंदी आ। हां तुसीं उच्ची बोलो, मैं ते काफी उच्ची बोल रहा। अच्छा फिर अपने खेत नाले ही विलेज दे है ना, उत्थे डैडी ने मनाता सी 10-12 साल दे सी असी असी है ना, साडे खूह तों घर तों मतलब स्कूल ने इन्हां दा, फिर उत्थे जाके गाहां जाके होर किसी दा खूह होंदा, होर किसी दे खूह दे उत्ते ना ओहनूं की कहिंदे जामणा दा ट्री हुंदा सीगा है ना। अच्छा जी, हां जी जामणा दा ट्री, असीं जामणा वो खांदे हुंदे सी तां ओह असीं पहलां तो चौक चौक खाईए, उत्थे बाबा है ना बैठा राखी करदा हुंदा सीगा खेतां दी है ना, ते असीं है ना सारा टाइम ओहनूं असीं तिन भैणां सी इक्को जिहीआं कट्ठे असीं पले सी नैक्स डोर जिद्दां जो मम्मी हुणी स्टेशन जांदे चीजां लैण जांदे सी पिंडां तों टाइम लग जांदा सी, शाम नूं शाम तक आ जांदे असीं इहनां पता कर सी, ते उदों मैं रोटी मैं बनाउंदी हुंदी सी ਮੈਂ ਰੋਟੀ ਬਣਾਉਣੀ ਤੇ ਨਿੱਕਾ ਭਰਾ ਮੇਰਾ ਕੋਲ ਬੈਠਾ ਹੁੰਦਾ ਸੀ ਭੈਣ, ਅੱਜ ਆਪਾਂ ਮਿੱਠਾ ਉਹ ਅਸੀਂ ਨਾ
ਪਹਿਲਾਂ ਤਾਂ ਮੰਮੀ ਨੇ ਜਦ ਚੱਲ ਜਾਣਾ ਅਸੀਂ ਛੇਤੀ ਛੇਤੀ ਰੋਟੀ ਬਣਾ ਕੇ ਤਾਂ ਇੱਕ ਸ਼ੂਗਰ ਹੁੰਦੀ ਹੈ ਉਹਨੂੰ ਪਤਾ ਨੀ ਕੀ ਕਹਿੰਦੇ ਬੂਰਾ ਪਹਿਲਾਂ ਉਹ ਨਾ ਅਸੀਂ ਰੋਟੀ ਮਿੱਠਾ ਵੀ ਛੇਤੀ ਛੇਤੀ ਰੋਟੀ ਪਕਾ ਕੇ ਫਿਰ ਅਸੀਂ ਸ਼ੱਕਰ ਨਾਲ ਘੇ ਨਾਲ ਰੋਟੀ ਖਾਣੀ ਹੈ ਨਾ ਯਾਦਾਂ ਕਰਾਤੀਆਂ ਪਿੰਡਾਂ ਦੀਆਂ ਬੇਸ਼ੱਕ ਆਪਣੇ ਕੋਲ ਇੱਥੇ ਸਾਰਾ ਕੁਛ ਹੈਗਾ ਆ ਜੇ ਉਹ ਉੱਥੇ ਨਜ਼ਾਰੇ ਸੀ ਉਹ ਹੈ ਨੀ ਭਾਜੀ ਇੱਥੇ ਜਿੱਦਾਂ ਨਾ ਮਾਮ ਨੇ ਇੱਥੇ ਕਹਿਣਾ ਜੇ ਓਦਾਂ ਨਾ ਬਹਾਨਾ ਬਣਾਉਣਾ ਮੈਨੂੰ ਆ ਦਾਲ ਸਾਹਿਬ ਦੀ ਸਵਾਦ ਨੀ ਲੱਗਦੀ ਮੈਨੂੰ ਸ਼ੱਕਰ ਕੇ ਘੋਲ ਦਿਓ ਐਵੇਂ ਕਹਿ ਦੇਣਾ ਸ਼ੱਕਰ ਕੇ ਨਾਲ ਰੋਟੀ ਖਾਣੀ ਹਾਂਜੀ ਤੇ ਸਵਾਦ ਵੀ ਬਣੀ ਮੇਰਾ ਇਹ ਕੰਮ ਹੁੰਦਾ ਸੀਗਾ ਜਦੋਂ ਮੈਂ ਨਾ ਕਿੱਡੀ ਹੋਈ ਸੀ ਉਦੋਂ ਕਿਹਾ 10-12 ਸਾਲ ਜਦ ਡੈਡੀ ਘਰ ਵੜਨ ਵਿੱਚ ਬਾਅਦ ਤੇ ਮੈਂ ਨਾ ਸਕੂਲੋਂ ਆਉਣਾ ਭਾਜੀ ਤੇ ਉਦੋਂ ਦੁਪਹਿਰਾਂ ਹੁੰਦੀ ਗਰਮੀ ਬਹੁਤ ਹੁੰਦੀ ਆ ਕਿਤਾਬਾਂ ਸਿੱਟਣੀਆਂ ਤੇ ਅੰਦਰ ਜਾ ਕੇ ਲੁੱਕ ਜਾਣਾ ਮੰਮੀ ਨੇ ਕਹਿਣਾ ਰੋਟੀ ਬਣੀ ਸਰ ਰੋਟੀ ਖਾ ਲਾ ਰੋਟੀ ਖਾ ਲਾ ਤੇ ਮੈਂ ਕਹਿਣਾ ਮੰਮੀ ਭੁੱਖ ਨੀ ਹੈਗੀ ਸੌ ਜਾਣਾ ਤੇ ਮੈਂ ਨਾ ਜਦ 3 ਵਜੇ ਉੱਠਣਾ ਮੰਮੀ ਕਹਿਣਾ ਰੋਟੀ ਨੀ ਖਾਧੀ ਕੱਲ ਨਾ ਖਾਣੀ ਆ ਬੜੇ ਚਿਰਾਂ ਬਾਅਦ ਅੱਜ ਸਾਡੇ ਸ਼ੋਅ ਦੇ ਵਿੱਚ ਵਾਪਸ ਆਏ ਨਹੀਂ ਤਾਂ ਅੱਗੇ ਰੈਗੂਲਰ ਹੁੰਦੇ ਸੀਗੇ ਤਾਂ ਚਲੋ ਇੱਦਾਂ ਹੀ ਹੁੰਦਾ ਕਿਸੇ ਵੇਲੇ ਟਾਈਮ ਲੱਗ ਜਾਂਦਾ ਕਿਸੇ ਵੇਲੇ ਨਹੀਂ ਵੀ ਟਾਈਮ ਹੁੰਦਾ ਤਾਂ ਇਹਨਾਂ ਨੇ ਵੀ ਉਹ ਸਾਡੇ ਜੋ ਵੀਰ ਕਰਦੇਵ ਭੋਗਲ ਜੀ ਹੋਣਾ ਨੇ ਚੇਤਾ ਕਰਾਤਾ ਜਾਮਨਾ ਦਾ ਉਰੇ ਸਾਰਿਆਂ ਦੇ ਜਿੰਨਿਆਂ ਨੇ ਵੀ ਕਾਲ ਕੀਤੇ ਸਾਰਿਆਂ ਨੇ ਜਾਮਨਾ ਦਾ ਨਾਂ ਲਿਆ ਔਰ ਹੁੰਦਾ ਵੀ ਇੱਦਾਂ ਹੀ ਸੀਗਾ ਕਿਉਂਕਿ ਇਹ ਕਿਸੇ ਵੇਲੇ ਤਾਂ ਜਾਮਨਾ ਦਰੱਖਤ ਨੂੰ ਤੁਸੀਂ ਥੋੜ੍ਹਾ ਜਿਹਾ ਹਿਲਾਓ ਅਤੇ ਜਿਹੜੀਆਂ ਪੱਕੀਆਂ ਹੁੰਦੀਆਂ ਸੀ ਉਹ ਡਿੱਗ ਪੈਂਦੀਆਂ ਸੀਗੀਆਂ ਅਤੇ ਉਹ ਹੀ ਅੰਬ ਵੀ ਇੱਦਾਂ ਹੀ ਜਦੋਂ ਕਿਤੇ ਪੱਕੇ ਹੋਣ ਅਤੇ ਅੰਬਾਂ ਦਾ ਦਰੱਖਤ ਅੱਬਲ ਤਾਂ ਹਿਲਦਾ ਨਹੀਂ ਗਾ ਛੇਤੀ ਕਿਤੇ ਟਾਹਣਾ ਟੂਣਾ ਭਾਵੇਂ ਤੁਸੀਂ ਕਰ ਲਓ ਜਦੋਂ ਪੱਕ ਜਾਂਦੇ ਆ ਨਾ ਚੁੱਪਣ ਵਾਲੇ ਹੋ ਜਾਂਦੇ ਤਾਂ ਉਦੋਂ ਆਪੇ ਉੱਤੋਂ ਡਿੱਗਣੇ ਸ਼ੁਰੂ ਹੋ ਜਾਂਦੇ ਆ ਅਤੇ ਮੈਨੂੰ ਯਾਦ ਹੈ ਕਿ ਸਾਡੇ ਮੇਰੇ ਨਾਨਕਿਆਂ ਦੇ ਦਿਆਲਪੁਰ ਉੱਥੇ ਇੱਕ 10-11 ਬੂਟੇ ਉਹਨਾਂ ਨੇ ਇੱਕ ਵੱਟ 'ਤੇ ਲਾਏ ਹੋਏ ਸੀਗੇ ਅੰਬਾਂ ਦੇ ਕੋਈ ਸੌਂਫੀ ਅੰਬ ਅਤੇ ਕੋਈ ਕੋਸ਼ ਅਤੇ ਕੋਈ ਕੋਸ਼ ਅਤੇ ਕਦੇ ਕੋਸ਼ ਜਦੋਂ ਫਿਰ ਉਹ ਸੀਜ਼ਨ ਹੁੰਦਾ ਸੀਗਾ ਜਦੋਂ ਪੱਕੇ ਹੁੰਦੇ ਸੀਗੇ ਤੁਸੀਂ ਉੱਥੋਂ ਦੀ ਥੱਲਿਓਂ ਦੀ ਲੰਘ ਕੇ ਚੱਲ ਜਾਓ ਅਤੇ ਅੱਧਾ ਕੁ ਟੋਕਰਾ ਤੁਹਾਨੂੰ ਤੁਸੀਂ ਅੰਬਾਂ ਦਾ ਉੱਥੋਂ ਚੱਕ ਲਓ ਬਿਸ਼ੱਕ ਅਤੇ ਉਹ ਪੱਕੇ ਹੁੰਦੇ ਸੀਗੇ ਚੁੱਪਣ ਵਾਲੇ ਹੁੰਦੇ ਸੀਗੇ ਔਰ ਉਹ ਜਿਹੜਾ ਸਵਾਦ ਆਉਂਦਾ ਤਾਜ਼ੇ ਅੰਬਾਂ ਦਾ ਜਿਹੜਾ ਉੱਥੇ ਉਹ ਕਦੀ ਇੱਥੇ ਤੁਸੀਂ ਜੋ ਮਰਜ਼ੀ ਭਾਵੇਂ ਜਿੱਥੇ ਮਰਜ਼ੀ ਲੈ ਆਓ ਜਿੰਨਾ ਮਰਜ਼ੀ ਐਕਸਪੈਂਸਿਵ ਅੰਬ ਲੈ ਆਓ ਉਹ ਖਰਬੂਜੇ ਹਦਵਾਣੇ ਜੋ ਤਾਜ਼ਾ ਤੋੜ ਕੇ ਤੁਸੀਂ ਉੱਥੇ ਆਪਣੇ ਸਪੈਸ਼ਲੀ ਜਿਹੜੇ ਹਦਵਾਣੇ ਹੁੰਦੇ ਆ ਉਹਨੂੰ ਆਪਣੇ ਹੱਥ ਦੇ ਨਾਲ ਇੱਦਾਂ ਠੋਕ ਕੇ ਅਤੇ ਦੋ ਪਾਸੇ ਦੋ ਫਾੜੀਆਂ ਕਰਕੇ ਅਤੇ ਉਹ ਹੱਥ ਦੇ ਨਾਲ ਹੀ ਖਾਣਾ ਹੈ ਨਾ ਵਾਹ ਕਿਆ ਬਾਤ ਹੈ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ ਵੈਲਕਮ ਹੈ ਜੀ ਤੁਹਾਡਾ ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋਰ ਸੁਣਾਓ ਕੀ ਗੱਲ ਬਾਤ ਸੁਣਾਉਣੀ ਅੱਜ ਤੁਸੀਂ ਸਾਨੂੰ ਕੀ ਹਾਂਜੀ ਪਤਾ ਕੀ ਆ ਬੜਾ ਤੁਸੀਂ ਮਤਲਬ ਕਿ ਬੜੀਆਂ ਪੁਰਾਣੀਆਂ ਯਾਦਾਂ ਤੁਸੀਂ ਯਾਦ ਕਰਾਤੀਆਂ ਜੀ ਜੀ ਤੇ ਬਚਪਨ ਦੀਆਂ ਯਾਦਾਂ ਸੁਣ ਕੇ ਕੇਰਵ ਉਦੇ ਮਨ ਭਰ ਆਉਂਦਾ ਵੀ ਇੰਨੀਆਂ ਸੁਨਹਿਰੀ ਯਾਦਾਂ ਨਾ ਉਹ ਦਿਨ ਜਿਹੜੇ ਪੁਰਾਣੇ ਸੀ ਚੰਗੇ ਸੀ ਉਹ ਬਿਲਕੁਲ ਦਿਨ ਆ ਵੀ ਚੰਗੇ ਆ ਪਰ ਜਿਹੜੀਆਂ ਪੁਰਾਣੀਆਂ ਯਾਦਾਂ ਬਚਪਨ ਦੀਆਂ ਉਹ ਨਹੀਂ ਭੁੱਲ ਸਕਦੀਆਂ ਹਾਂਜੀ ਹਾਂਜੀ ਅੱਜ ਜਦੋਂ ਤੁਸੀਂ ਅੰਬਾਂ ਦੀ ਗੱਲ ਕੀਤੀ ਨਾ ਸਾਡੇ ਪਿੰਡ ਵੀ ਇੱਕ ਲਾਈਨ ਹੁੰਦੀ ਸੀ ਅੰਬਾਂ ਦੀ ਹਾਂਜੀ ਤਾਂ ਉਹ ਮੇਰਾ ਖਿਆਲ 10-12 ਅੰਬ ਇੱਕ ਲਾਈਨ 'ਚ ਸੀਗੇ ਹਾਂਜੀ ਤੇ ਅਸੀਂ ਉਹਨਾਂ ਨੂੰ ਅੰਬਾਂ ਦੀ ਪਾਲੀ ਕਹਿੰਦੇ ਸੀਗੇ ਠੀਕ ਆ ਜੀ ਹਾਂਜੀ ਅੱਛਾ ਤੇ ਉੱਥੇ ਜਦੋਂ ਦੁਪਹਿਰਾ ਹੋਣਾ ਕਹਿਣਾ ਸਾਡੇ ਬਜ਼ੁਰਗਾਂ ਨੂੰ ਕਹਿਣਾ ਤੇ ਬੇਟਾ ਵੀ ਉੱਥੇ ਅੰਬਾਂ ਦੀ ਪਾਲੀ ਕੌਣ ਜਾਣਾ ਅਸੀਂ ਕਹਿੰਦੇ ਕੀ ਗੱਲ ਕਹਿੰਦਾ ਸਲੇਡਾ ਰਹਿੰਦਾ ਹਾਂਜੀ ਡਰ ਪਾਇਆ ਹੁੰਦਾ ਸੀ ਬਿਲਕੁਲ ਹਾਂਜੀ ਹਾਂਜੀ ਡਰ ਪਾਇਆ ਹੁੰਦਾ ਤੇ ਫਿਰ
ਜਦੋਂ ਫਿਰ ਤਕੜੇ ਹੋਏ ਥੋੜੇ ਜਿਹਾ ਤਾਂ ਆਪਣੇ ਮੈਂ ਡੈਡ ਨੂੰ ਪੁੱਛਿਆ, ਡੈਡ ਵੀ ਤੁਸੀਂ ਕਦੇ ਸਰੀਡਾ ਦੇਖਿਆ? ਕਹਿੰਦੇ ਨਹੀਂ। ਮੈਂ ਕਿਹਾ ਵੀ ਉਹ ਤਾਂ ਉੱਥੇ ਫਲਾਣੇ ਥਾਂ ਅੰਬਾਂ ਦੀ ਪਾਲੀ ਦੇ ਲਾਗੇ ਹੁੰਦਾ ਸੀ ਰਹਿੰਦਾ। ਕਹਿੰਦਾ ਨਹੀਂ। ਫਿਰ ਮੈਂ ਆਪਣੇ ਤਾਇਆ ਜੀ ਨੂੰ ਪੁੱਛਿਆ, ਉਹ ਕਹਿੰਦੇ ਨਹੀਂ। ਫਿਰ ਮੈਂ ਆਪਣੇ ਚਾਚਾ ਜੀ ਨੂੰ ਪੁੱਛਿਆ, ਉਹ ਕਹਿੰਦੇ ਨਹੀਂ, ਅਸੀਂ ਨਹੀਂ ਸਰੀਡਾ ਦੇਖਿਆ। ਤਾਂ ਇਹ ਇੱਕ ਵਹਿਮ ਆ ਜੀ, ਇੱਕ ਹੈ ਨਾ ਮਨ ਦਾ ਵਿਚਾਰ ਆ ਤੇ ਹਾਂ ਵੀ ਉੱਥੇ ਸਰੀਡਾ ਰਹਿੰਦਾ। ਤੇ ਬਾਕੀ ਜਿਹੜੀ ਆਪਾਂ ਕਬਰਾਂ ਦੀ ਗੱਲ ਕਰਦੇ ਹਾਂ, ਜਦੋਂ ਸਾਡੇ ਪਿੰਡੋਂ ਸੜਕ ਤੋਂ ਉਤਰ ਕੇ ਸਾਡੇ ਜਿਹੜੀ ਸਾਡੇ ਪਿੰਡ ਦੀ ਸੜਕ ਹੈ, ਜਦੋਂ ਉੱਥੋਂ ਉਤਰ ਕੇ ਜਾਣਾ ਹੋਵੇ ਪਿੰਡ ਨੂੰ ਤਾਂ ਬਾਟੇ ਕਬਰਾਂ ਹੋਣੀਆਂ। ਠੀਕ ਹੈ। ਤੇ ਸਾਨੂੰ ਸਾਡੀ ਮਾਤਾਵਾਂ ਨੂੰ ਕਹਿਣਾ ਵੀ ਉੱਧਰ ਦੀ ਸਵੇਰੇ ਸਵੇਰੇ ਨਾ ਆਇਆ ਕਰ, ਉੱਥੇ ਭੂਤ ਰਹਿੰਦੇ ਆ। ਅੱਛਾ ਜੀ। ਤੇ ਅੱਛਾ ਚਲੋ ਠੀਕ ਆ। ਫਿਰ ਕਿਤੇ ਦੁਪਹਿਰ ਨੂੰ ਕੰਮ ਪੈਣਾ ਤੇ ਕਹਿਣਾ ਦੁਪਹਿਰ ਨੂੰ ਨਾ ਜਾਈ, ਉੱਥੇ ਭੂਤ ਰਹਿੰਦੇ ਆ। ਹਾਂਜੀ। ਅੱਛਾ ਠੀਕ ਆ। ਫਿਰ ਸ਼ਾਮ ਨੂੰ ਕਹਿਣਾ ਉੱਥੇ ਨਾ ਜਾਈ, ਉੱਥੇ ਦੇ ਮਗਰ ਪੈ ਜਾਣਾ ਉਹਨਾਂ ਨੇ, ਉਹ ਜਿਹੜੇ ਮਰੇ ਬੰਦੇ ਨਾ ਉੱਠ ਕੇ ਆ ਜਾਣੇ ਆ। ਅੱਛਾ ਜੀ। ਅਸੀਂ ਕਹਿਣਾ ਵੀ ਜਾਈਏ ਕਿਹੜੇ ਵੇਲੇ। ਤੇ ਇਹ ਬੜੀ ਪੁਰਾਣੀ ਗੱਲ ਆ। ਤੇ ਫਿਰ ਮੈਂ ਆਪਣੇ ਪਿੰਡ ਤੋਂ ਸਕੂਲ ਚ ਪੜ੍ਹਿਆ ਤੇ ਬਾਅਦ ਚ ਮੈਂ ਲੱਗ ਗਿਆ ਜਲੰਧਰ। ਹਾਂਜੀ। ਜਲੰਧਰ ਕਿਸ਼ਨਪੁਰੇ ਇੱਕ ਸਕੂਲ ਆ, ਸ਼੍ਰੀ ਗੁਰੂ ਅਰਦਾਸ ਹਾਈ ਸਕੂਲ, ਅਸੀਂ ਉਹਨੂੰ ਧਰਮ ਮੰਡਲ ਵੀ ਕਹਿੰਦੇ ਹਾਂ। ਹਾਂਜੀ। ਤਾਂ ਉੱਥੇ ਪੜ੍ਹਦੇ ਸੀ ਤਾਂ ਉੱਥੇ ਕਿਸ਼ਨਪੁਰੇ ਇੱਕ ਕਬਰਾਂ ਬਹੁਤ ਵੱਡੀਆਂ ਹੈਗੀਆਂ। ਹਾਂਜੀ। ਤੇ ਕਬਰਾਂ ਦਾ ਪਿਛਲਾ ਪਾਸਾ ਜਿਹੜਾ ਸੀ ਉਹ ਸਕੂਲ ਵੱਲ ਨੂੰ ਲੱਗਦਾ ਸੀ। ਅੱਛਾ ਜੀ। ਤੇ ਪਿੰਡ ਦੀਆਂ ਕਬਰਾਂ ਨੇ ਸਾਨੂੰ ਕਹਿਣਾ ਵੀ ਜੇ ਉਹ ਤੂੰ ਡਰੀ ਡਰ ਕੇ ਰਮੀ ਭੂਤ ਪਿੱਛੇ ਲੱਗ ਜਾਓਗੇ। ਤੇ ਜਦੋਂ ਸਾਨੂੰ ਸਕੂਲੋਂ ਛੁੱਟੀ ਹੋਣੀ ਤੇ ਜਿਹੜੀਆਂ ਸ਼ਹਿਰ ਦੀਆਂ ਕਬਰਾਂ ਸੀ ਨਾ ਉਹਦੇ ਅਸੀਂ ਵਿਚਲੀ ਆਉਣਾ। ਠੀਕ ਹੈ। ਤੇ ਕਈ ਵਾਰੀ ਫਿਲਮ ਵੀ ਲੱਭਣਾ। ਹਾਂਜੀ ਹਾਂਜੀ। ਤੇ ਇਹ ਮਤਲਬ ਉੱਥੇ ਉੱਥੇ ਮਤਲਬ ਇਹ ਭੂਤ ਉੱਥੇ ਭੂਤ ਉੱਥੇ ਹੀ ਰਹਿੰਦੇ ਸੀਗੇ। ਅੱਛਾ ਜੀ। ਹਾਂਜੀ ਠੀਕ ਆ। ਤੇ ਇਹ ਤਾਂ ਮਨ ਦਾ ਵਿਚਾਰ ਆ ਸਰ, ਜਿਹੜੇ ਭੂਤ ਹੈ ਨਾ। ਹਾਂਜੀ। ਇਹ ਮਨ ਦਾ ਵਿਚਾਰ ਆ, ਕਿਉਂਕਿ ਜੇ ਕਿਸੇ ਬੱਚੇ ਨੂੰ ਦੱਸੀ ਜਾਓ ਵੀ ਹਾਂ ਵੀ ਆਹ ਏਦਾਂ ਭੂਤ ਇੱਥੋਂ ਆਉਂਦੇ ਆ, ਉਹਦੇ ਅੰਦਰ ਇਹ ਗੱਲ ਘਰ ਘਰ ਜਾਂਦੀ ਆ। ਬਿਲਕੁਲ ਜੀ। ਹਾਂਜੀ। ਉਹ ਫਿਰ ਡਰਨਾ ਸ਼ੁਰੂ ਕਰ ਦਿੰਦਾ। ਹਾਂਜੀ ਹਾਂਜੀ। ਤੇ ਦੇਖੋ ਇੱਥੇ ਕਬਰਾਂ ਆ, ਕਬਰਾਂ ਦੇ ਲਾਗੇ ਲੋਕਾਂ ਦੇ ਮਕਾਨ ਆ, ਕੋਈ ਨੀ ਡਰਦਾ, ਬੜੇ ਸੋਹਣੇ ਆ। ਬਿਲਕੁਲ। ਇਹ ਵਿਰਦੀ ਜੀ ਇੱਦਾਂ ਹੁੰਦਾ ਭਾਅ ਜੀ, ਕਿਉਂਕਿ ਲੋਕ ਹੁਣ ਕਾਫੀ ਐਜੂਕੇਟਡ ਹੋਏ ਆ, ਉਹਨਾਂ ਦਿਨਾਂ ਦੇ ਵਿੱਚ ਕਈਆਂ ਸਿਆਣਿਆਂ ਨੂੰ ਵੀ ਨਹੀਂ ਸੀ ਪਤਾ ਹੁੰਦਾ, ਉਹ ਵੀ ਡਰਦੇ ਹੁੰਦੇ ਸੀ, ਉਹ ਵੀ ਕਹਿੰਦੇ ਹੁੰਦੇ ਸੀ ਉੱਥੇ ਭੂਤ ਪ੍ਰੇਤ ਰਹਿੰਦੇ ਆ। ਹਾਂਜੀ। ਜੇ ਤੁਸੀਂ ਕਿਤੇ ਕਬਰਾਂ ਦੇ ਵਿੱਚ ਦੀ ਆ ਗਏ ਤਾਂ ਪਹਿਲਾਂ ਕਹਿਣਾ ਨਾ ਇਹਨੂੰ ਆਪਣਾ ਥੋੜਾ ਜਿਹਾ ਪੇ, ਏਦਾਂ ਹੋ ਜਾਂਦੀ ਸੀ ਕਿਸੇ ਵੇਲੇ। ਤੇ ਪਰ ਗੱਲ ਇੱਕ ਜਿਹੜੇ ਰਸਤੇ ਤੁਸੀਂ ਹਰ ਰੋਜ਼ ਜਾਣਾ ਜੇ ਉੱਥੇ ਰਸਤੇ ਕਬਰਾਂ ਹੋਣ ਤਾਂ ਫਿਰ ਬੰਦਾ ਕਰੇ? ਉਹੋ ਹੀ, ਜਿੰਨਾ ਚਿਰ ਤੁਹਾਨੂੰ ਪਤਾ ਹੈ ਵੀ ਉੱਥੇ ਕਬਰਾਂ ਹੈਗੀਆਂ ਉਨਾ ਚਿਰ ਤੁਹਾਡੇ ਦਿਲ 'ਚ ਡਰ ਹੈਗਾ। ਜੇ ਤੁਸੀਂ ਕਿਸੇ ਹੋਰ ਓਪਰੇ ਪਿੰਡ ਜਾਂਦੇ ਹੋ ਭਾਵੇਂ ਕਬਰਾਂ ਦੇ ਵਿੱਚ ਹੀ ਲੰਘ ਜਾਓ, ਜਿੰਨਾ ਚਿਰ ਤੁਹਾਨੂੰ ਪਤਾ ਨਹੀਂ ਤੁਹਾਨੂੰ ਕੋਈ ਡਰ ਨਹੀਂ ਲੱਗਦਾ। ਹਾਂਜੀ। ਅਤੇ ਇੱਦਾਂ ਹੁੰਦੀ ਆ, ਸਾਡੇ ਸਕੂਲ ਦੇ ਮੂਹਰੇ ਕਬਰਾਂ ਹੁੰਦੀਆਂ ਸੀਗੀਆਂ, ਅਤੇ ਉਹ ਮੈਨੂੰ ਹੁਣ ਤੁਸੀਂ ਇੱਕ ਗੱਲ ਚੇਤੇ ਕਰਾ ਦਿੱਤੀ। ਸਾਡੇ ਪਿੰਡ ਛੋਟਾ ਜਿਹਾ ਹੁੰਦਾ ਸੀ ਅਤੇ ਚੁਬਾਰਿਆਂ 'ਤੇ ਸੌਣਾ ਕਿਸ ਵੇਲੇ, ਅਤੇ ਉੱਧਰ ਹੋ ਸਕਦਾ ਸ਼ਾਇਦ ਤੁਹਾਨੂੰ ਪਤਾ ਇੱਬਣ ਪਿੰਡ ਆ, ਖਹਿਰੇ ਪਿੰਡ ਆ ਸਾਡੇ, ਉੱਧਰਲੇ ਸੜਕ ਲੰਘਦੀ ਸੀ ਇੱਕ ਉੱਥੇ। ਅੱਛਾ ਜੀ। ਅਤੇ ਉੱਥੇ ਦਰੱਖਤਾਂ ਦੀ ਕਾਫੀ ਇੱਦਾਂ ਲੱਗੀ ਹੁੰਦੀ ਸੀ ਪਾਲੀ ਇੱਕ, ਅਤੇ ਪਿੰਡ ਦੇ ਵੀ ਹੁੰਦੇ ਸੀਗੇ, ਅਤੇ ਜਦੋਂ ਕਿਤੇ ਥੋੜ੍ਹਾ ਬਹੁਤਾ ਉਹਦੇ ਵਿੱਚ ਸੀ ਨਾ ਕੋਈ ਲੋਲੂ ਦਿਸਣੀ, ਅਤੇ ਕਹਿਣਾ ਰਾਤ ਨੂੰ ਉਹ ਭੂਤ ਚਲੇ ਜਾਂਦੇ, ਨੱਠੇ ਜਾਂਦੇ ਆ ਹੁੰਦਾ ਸੀ। ਉਹ ਟਰੱਕ ਲੰਘਦਾ ਸੀ ਕਿਤੇ, ਉਹਨਾਂ ਦੀ ਜੋ ਲਾਈਟ ਉੱਧਰ ਨੂੰ ਪੈਣੀ ਉਹਦੇ ਵਿੱਚ ਦੀ, ਅਤੇ ਲੋਕਾਂ ਨੇ ਡਰ ਲੱਗ ਪੈਣਾ, ਇੱਦਾਂ ਹੋ ਜਾਂਦੇ ਸੀ। ਤਾਂ ਚਲੋ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲਦੇ ਹੋ, ਕਿੱਥੋਂ ਬੋਲ ਰਹੇ? ਹੈਲੋ। ਹੈਲੋ ਜੀ। ਹਾਂਜੀ ਬੋਲੋ ਜੀ, ਤੁਹਾਨੂੰ ਸੁਣ ਰਿਹਾ ਸਾਰੇ। ਹੈਲੋ ਭਾਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂ ਤੁਸੀਂ ਕੌਣ ਬੋਲ ਰਹੇ ਵੀਰ ਜੀ? ਹਾਂਜੀ ਮੈਂ ਸੌਸਾ ਤੋਂ ਬੋਲਦਾ ਜੀ। ਹਾਂਜੀ ਕਰੋ ਜੀ, ਕਰੋ ਗੱਲ, ਤੁਹਾਡੇ ਸਾਰੇ ਸੁਣ ਰਹੇ ਆ ਭਾਜੀ। ਮੈਂ ਉਹੀ ਗੱਲ ਮੈਂ ਸੋਚਦਾ ਸੀ ਜਿੱਦਾਂ ਤੁਸੀਂ ਕਹਿੰਦੇ ਵੀ ਅੰਬਾਂ ਦੇ ਬੂਟੇ ਹੁੰਦੇ ਆ। ਹਾਂਜੀ। ਹੈਲੋ। ਹਾਂ ਸੁਣ ਰਹੇ ਜੀ, ਤੁਹਾਨੂੰ ਸਾਰੇ ਸੁਣ ਰਹੇ। ਮੈਂ ਸਾਡੇ ਵੀ 10-12 ਅੰਬ ਸੀਗੇ ਲੱਗੇ ਹੋਏ, ਬੜੇ ਬੜੇ। ਹਾਂਜੀ। ਪੁਰਾਣੇ ਜ਼ਮਾਨੇ ਦੇ ਸੀਗੇ। ਹਾਂਜੀ। ਮੈਨੂੰ ਲੱਗਦਾ 50-10 ਸਾਲ ਦੀ ਉਹਨੇ ਉਮਰ ਹੋਣੀ ਆ ਉਦੋਂ। ਠੀਕ ਹੈ ਜੀ। ਕਹਿੰਦੇ ਟਪਕੇ ਦਾ ਅੰਬ, ਉਹਨੂੰ ਕਹਿੰਦੇ ਟਪਕੇ ਦਾ ਅੰਬ, ਕਿਹੜਾ ਪੱਕੇ ਆਪਣੇ ਆਪ ਡਹਿਦਾ। ਹਾਂਜੀ ਹਾਂਜੀ। ਇੱਕ ਤੋਤਾ ਹੁੰਦਾ ਜਿਹੜਾ ਉਹਨੂੰ ਟੁੰਗਦਾ ਤਾਂ ਉਹ ਮਿੱਠਾ ਹੁੰਦਾ ਬਹੁਤ, ਉਹ ਵੀ। ਹਾਂਜੀ। ਤੋਤੇ ਨੂੰ ਪਤਾ ਕਿੱਦਾਂ ਸੁਗੰਧ ਆਉਂਦੀ ਆ। ਹਾਂਜੀ। ਵੀ ਇਹ ਮਿੱਠਾ ਆ ਜਾਂ, ਹਾਂਜੀ ਹਾਂਜੀ, ਵੀ ਮਿੱਠਾ ਜਾਂ ਇਹ ਕੌੜਾ ਆ। ਅੱਛਾ ਜੀ। ਸਭ ਤੋਂ ਮਿੱਠਾ ਉਹ ਹੁੰਦਾ ਜਿਹੜਾ ਤੋਤਾ ਉਹਨੂੰ ਡੁੰਗਦਾ।
ਹਾਂ ਜੀ ਬਾਕੀ ਦਾ ਟਾਪੇ ਦਾ ਹੁੰਦਾ ਹੈ ਡਿੱਗ ਦਾ ਉਹ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਹਿੰਦੇ ਉਹ ਪੱਕ ਕੇ ਜਿੱਦਾਂ ਹਾਂਜੀ ਤੁਹਾਨੂੰ ਆਪ ਖੁਦ ਦੇ ਰਿਹਾ ਉਹ ਵਿਖਾਓ ਠੀਕ ਆ ਜੀ ਦੇਖੋ ਆਪਾਂ ਤਾਂ ਹੰਕਾਰ ਕਰ ਜਾਂਦੇ ਹਾਂ ਜਿਹੜਾ ਦਰਖਤ ਨਾ ਹਾਂਜੀ ਜਦੋਂ ਫੜ ਲੱਗਦਾ ਨੀਵਾਂ ਹੋ ਕੇ ਤੁਹਾਨੂੰ ਦਿੰਦਾ ਵੀ ਮੈਨੂੰ ਤੋੜ ਮਤਲਬ ਆਪ ਨੀਵਾਂ ਹੋ ਜਾਂਦਾ ਵਿਖਾਓ ਤੋੜ ਖਾਓ ਬਿਲਕੁਲ ਜੀ ਹਾਂਜੀ ਹਾਂਜੀ ਇਸ ਤਰ੍ਹਾਂ ਦਰਖਤਾਂ ਦੀ ਦੇਖੋ ਹੈਸੀਅਤ ਹੈ ਬੰਦਾ ਤਾਂ ਕਹਿੰਦਾ ਮੈਂ ਬੰਦੇ ਨੂੰ ਖਾ ਲਵਾਂ ਬਿਲਕੁਲ ਜੀ ਪਰ ਦਰਖਤ ਜਿਹੜਾ ਆ ਕਿੰਨੀਆਂ ਜਿੰਦਾ ਚੀਜ਼ਾਂ ਦਿੰਦਾ ਬਿਲਕੁਲ ਹਾਂਜੀ ਸਾਨੂੰ ਛਾਂ ਦਿੰਦਾ ਸਾਨੂੰ ਆਕਸੀਜਨ ਦਿੰਦਾ ਹਾਂਜੀ ਸਾਡਾ ਬੋਡੀ ਗਾਰਡ ਬਣਦਾ ਜਦੋਂ ਸੁੱਕ ਵੀ ਜਾਂਦਾ ਉਹ ਜੀ ਜੀ ਕੋਈ ਦਰਵਾਜ਼ੇ ਬਣਾਉਂਦੇ ਆ ਦਰਵਾਜ਼ੇ ਲਵਾਉਂਦੇ ਆ ਤੁਸੀਂ ਸਕੂਲੀ ਦਾ ਕੰਮ ਵੀ ਦਿੰਦਾ ਉਹ ਹਾਂਜੀ ਅਗਲੇ ਵੀ ਦਿੰਦਾ ਜਾਣੀ ਕਿ ਤੁਸੀਂ ਨਾ ਮਾਤਰਾ ਨਹੀਂ ਕਰ ਸਕਦੇ ਆਪਣੇ ਸਰੀਰ ਦੀ ਜਿਹੜਾ ਦਰਖਤ ਹੈ ਨਾ ਜੀ ਜੀ ਬਹੁਤ ਬੁਲੰਦ ਹੈ ਜੀ ਬਿਲਕੁਲ ਜੀ ਬਿਲਕੁਲ ਆਕਸੀਜਨ ਵੀ ਦਿੰਦਾ ਛਾਂ ਵੀ ਦਿੰਦਾ ਆਪ ਧੁੱਪੇ ਫੜ ਕੇ ਇਹਨੇ ਸੂਰਜੇ ਤੁਹਾਨੂੰ ਛਾਂ ਦਿੰਦਾ ਛਾਂ ਦਿੰਦਾ ਬਿਲਕੁਲ ਹਾਂਜੀ ਟੈਲੀਫੋਨ ਕੀਤਾ ਸੀਗਾ ਔਰ ਇੱਕ ਹੋਰ ਚੀਜ਼ ਮੈਨੂੰ ਚੇਤੇ ਆ ਗਈ ਤੁਸੀਂ ਦੇਖੋ ਕਿ ਭਾਵੇਂ ਕਿੰਨੀ ਵੀ ਲੋ ਵਗਦੀ ਹੋਵੇ ਕਿੰਨੀ ਵੀ ਗਰਮੀ ਹੋਵੇ ਤੁਸੀਂ ਕਿਸੇ ਦਰਖਤ ਦੇ ਥੱਲੇ ਬਹਿ ਜਾਓ ਨਾ ਜਦੋਂ ਉੱਥੇ ਹਵਾ ਚੱਲਦੀ ਨਾ ਤੁਹਾਨੂੰ ਹਮੇਸ਼ਾ ਠੰਡੀ ਹਵਾ ਆਊਗੀ ਇਹ ਵੀ ਕੁਦਰਤ ਦਾ ਇੱਕ ਨਿਯਮ ਆ ਦਰਖਤ ਦੇ ਥੱਲੇ ਬੈਠੇ ਹੋ ਭਾਵੇਂ ਲਾਗੇ ਇੰਨੀ ਗਰਮੀ ਹੋਵੇ ਬਾਹਰ ਦੂਜੇ ਪਾਸੇ ਜਦੋਂ ਹਵਾ ਤੁਹਾਡੇ ਵੱਲ ਆਉਂਦੀ ਨਾ ਉੱਧਰੋਂ ਦਰਖਤ ਨੂੰ ਜਦ ਥੱਲੇ ਲੰਘਦੇ ਤੁਸੀਂ ਬੈਠੇ ਹੋ ਤੁਹਾਨੂੰ ਹਮੇਸ਼ਾ ਠੰਡੀ ਹਵਾ ਆਊਗੀ ਔਰ ਸਰਪ੍ਰਾਈਜ਼ਿੰਗ ਚੀਜ਼ ਇਹ ਆ ਕਿ ਕਈਆਂ ਨੂੰ ਹੁਣ ਬੱਚਿਆਂ ਨੂੰ ਇੱਥੇ ਤਾਂ ਨਹੀਂ ਪਤਾ ਹੋਣਾ ਇੰਡੀਆ 'ਚ ਆਪਣੇ ਸਾਰਿਆਂ ਨੂੰ ਪਤਾ ਕਿ ਜਦੋਂ ਤੁਸੀਂ ਸਿਆਲਾਂ ਦੇ ਦਿਨਾਂ ਦੇ ਵਿੱਚ ਖੂਹ ਜੋੜਦੇ ਹਾਂ ਪਹਿਲਾਂ ਅੱਧਾ ਪੌਣਾ ਘੰਟਾ ਜਦੋਂ ਉਤਲੇ ਪੱਤਣ ਦਾ ਜੋ ਪਾਣੀ ਉਹ ਨਿਕਲ ਜਾਂਦਾ ਪਾਰਛੇ 'ਚ ਨਿਕਲ ਜਾਂਦਾ ਅੱਧੇ ਪੌਣੇ ਘੰਟੇ ਦੇ ਵਿੱਚ ਬਾਕੀ ਦਾ ਜਦੋਂ ਥੱਲਿਓਂ ਪਾਣੀ ਆਉਂਦਾ ਇੰਨੀ ਸਰਦੀ ਦੇ ਵਿੱਚ ਥੱਲਿਓਂ ਪਾਣੀ ਨਿੱਘਾ ਆਉਂਦਾ ਦੇਖੋ ਕੁਦਰਤ ਦਾ ਵੀ ਇਹ ਕਰਿਸ਼ਮਾ ਇੱਕ ਕਿਸਮ ਦਾ ਔਰ ਇਸੇ ਤਰ੍ਹਾਂ ਹੀ ਅਗਰ ਦੇਖਿਆ ਜਾਵੇ ਤਾਂ ਗਰਮੀਆਂ ਜਦੋਂ ਹੁੰਦੀਆਂ ਕਾਫੀ ਹੋ ਸਕਦਾ ਪਹਿਲਾਂ ਜੋ 10-15 ਮਿੰਟ ਤੁਸੀਂ ਜਦੋਂ ਖੂਹ ਜੋੜਦੇ ਹਾਂ ਤਾਂ ਉਤਲੀ ਤੈਂ ਦਾ ਪਾਣੀ ਜਿਹੜਾ ਥੋੜ੍ਹਾ ਜਿਹਾ ਗਰਮ ਹੋਵੇ ਪਰ ਜਦੋਂ ਥੱਲੇ ਵਾਲੀ ਤੈਂ ਦਾ ਪਾਣੀ ਆਉਂਦਾ ਨਾ ਇੱਕਦਮ ਬਰਫ਼ ਵਰਗਾ ਠਰਿਆ ਨਿਕਲਦਾ ਉੱਥੋਂ ਇਹ ਵੀ ਕੋਈ ਕੁਦਰਤੀ ਹੈ ਕਿ ਥੱਲੇ ਦੇਖੋ ਕਿਸ ਤਰ੍ਹਾਂ ਉਹ ਜੋ ਤੈਂ ਦੇ ਵਿੱਚੋਂ ਪਾਣੀ ਆ ਰਿਹਾ ਅਤੇ ਅੱਜ ਕੱਲ੍ਹ ਤਾਂ ਤੁਹਾਨੂੰ ਪਤਾ ਹੀ ਆ ਕਿ ਕੋਈ ਨਾ ਕੋਈ ਖੂਹ ਜੋੜਦਾ ਔਰ ਛੇਤੀ ਕਿਤੇ ਜਿਹੜੇ ਪਿੰਡਾਂ ਵਿੱਚ ਪੰਪ ਵੀ ਲੱਗੇ ਹੋਏ ਹਨ ਉਹਨਾਂ ਦਾ ਵੀ ਜਿਹੜਾ ਉਤਲੀ ਤੈਂ ਦੇ ਉੱਤੇ ਆ ਉਹਦਾ ਪਾਣੀ ਪੀਣ ਵਾਲਾ ਕਿਸੇ ਪਿੰਡ ਦਾ ਵੀ ਨਹੀਂ ਗਾ ਕਿਉਂਕਿ ਉੱਥੇ ਲਾਗੇ ਉਹਨਾਂ ਨੇ ਆਪਣੇ ਜੋ ਟੋਇਲਟਸ ਵਗੈਰਾ ਬਣਾਈ ਆ ਅਤੇ ਉਹ ਜਿਹੜੇ ਨਵੇਂ ਸਿਸਟਮ ਦਾ ਕਰਕੇ ਜ਼ਮੀਨ ਦੇ ਵਿੱਚੋਂ ਗੰਦਾ ਪਾਣੀ ਜਾਂਦਾ ਔਰ ਤੁਸੀਂ ਉੱਥੋਂ ਗਲਾਸ ਭਰ ਕੇ ਦੇਖ ਲਓ ਰੱਖ ਲਓ ਅਤੇ ਤੁਹਾਨੂੰ ਗਰਦਾ ਵਿੱਚ ਦੀ ਥੱਲੇ ਬਿੰਦਾ ਦਿਸ ਪਊਗਾ ਹਾਂ ਇੱਦਾਂ ਹੈ ਕਿ ਜਿਹਨਾਂ ਜਿਹਨਾਂ ਕਈਆਂ ਨੇ ਜੋ ਪਾਂਡੂ ਦੀ ਤਹਿ ਤੋਂ ਥੱਲੇ ਲਿਜਾ ਕੇ ਬੋਰ ਕਰਾਏ ਆ ਔਰ ਉਸ ਤਹਿ 'ਚ ਜਿਹੜਾ ਪਾਣੀ ਆਉਂਦਾ ਉਹ ਜ਼ਰੂਰ ਸਾਫ਼ ਆਉਂਦਾ ਅਤੇ ਇਸੇ ਤਰ੍ਹਾਂ ਹੀ ਜੋ ਸਾਡੇ ਆਪਣੇ ਟਿਊਬਵੈੱਲ ਹਨ ਜਿਹੜੇ ਪਾਂਡੂ ਦੀ ਇੱਕ ਪੱਤਣ ਤੋਂ ਜਾਂ ਦੂਜੇ ਪੱਤਣ ਤੋਂ ਥੱਲੇ ਲਿਜਾ ਕੇ ਬੋਰਿੰਗ ਕਰਾ ਕੇ ਉਹਨਾਂ ਨੇ ਆਪਣੇ ਲਾਏ ਆ ਟਿਊਬਵੈੱਲ ਵਗੈਰਾ ਉਹਨਾਂ ਦੇ ਪਾਣੀ ਫਿਰ ਵੀ ਪੀਣ ਪੂਣ ਵਾਲੇ ਹੁੰਦੇ ਆ ਕਿਉਂਕਿ ਆਮ ਘਰਾਂ ਦੇ ਵਿੱਚ ਜਦੋਂ ਕਿ ਪਾਈਪ ਪਾਣੀ ਆਉਂਦਾ ਅਤੇ ਇਸੇ ਤਰ੍ਹਾਂ ਹੀ ਜੋ ਥੱਲੇ ਵਾਲੀ ਤਹਿ 'ਚੋਂ ਜੋ ਉਹਨਾਂ ਨੇ ਟਿਊਬਵੈੱਲ ਨਾਲ ਕੱਢਿਆ ਹੁੰਦਾ ਉਹ ਸਪਲਾਈ ਕਰਦੇ ਤਾਂ ਕਿ ਉਹ ਸਾਫ਼ ਪਾਣੀ ਹੋਵੇ ਅਤੇ ਚਲੋ ਇਹ ਸੀ ਮੇਰੀਆਂ ਕੁਛ ਗੱਲਾਂ ਥੈਂਕ ਯੂ ਤੁਹਾਡਾ ਸਾਰਿਆਂ ਦਾ ਜਿਹਨਾਂ ਜਿਹਨਾਂ ਨੇ ਵੀ ਪਾਰਟੀਸੀਪੇਟ ਕੀਤਾ ਗੱਲਬਾਤ ਕੀਤੀ ਔਰ ਇਹ ਸ਼ੋਅ ਹੈ ਤੁਹਾਡੀਆਂ ਕਾਲਸ ਦੇ ਨਾਲ ਹੀ ਬਣਦਾ ਹੈ ਮੈਂ ਇਕੱਲਾ ਤਾਂ ਕੁਛ ਇਸ ਨੂੰ ਸ਼ੋਅ ਨੂੰ ਚਲਾ ਨਹੀਂ ਸਕਦਾ ਹਾਂ ਇੱਦਾਂ ਵੀ ਤੁਹਾਨੂੰ ਗੱਲਾਂ ਮੈਂ ਕਾਫੀ ਦੱਸ ਸਕਦਾ ਕਿਉਂਕਿ ਮੇਰਾ ਵੀ ਉੱਥੇ 4-5 ਸਾਲ ਦਾ ਜੋ ਪੁਰਾਣਾ ਇੰਡੀਆ ਦਾ ਐਕਸਪੀਰੀਅੰਸ ਹੈ ਉਹਦੇ ਬਾਰੇ ਔਰ ਉਹਨਾਂ ਤਿੰਨਾਂ ਉਹਨਾਂ 4-5 ਸਾਲਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਮੈਂ ਉੱਥੇ ਦੇਖੀਆਂ ਜਾਂ ਐਕਸਪੀਰੀਅੰਸ ਕੀਤੀਆਂ ਉਹ ਮੇਰੇ ਦਿਮਾਗ ਦੇ ਵਿੱਚ ਇੱਕ ਤਰ੍ਹਾਂ ਦੇ ਨਾਲ ਫਿਲਮ ਦੀ ਤਰ੍ਹਾਂ ਉਹ ਬੈਠੀਆਂ
और ये भी अफ्रीका दे जो सीगे ओ भी और इत्थे जो पहला आए हैं जो जो हुंदा सीगा ओ भी एक सिनेरी याद बन गया हुंदा सीगा। और मेरे वीरां भैणां भरावां नूं कईआं नूं पता होगा कि जिहड़े 1964-65 दे विच जां 60 तों पहला आए सीगे उन्होंने किहो जिहा टाइम इत्थे देखिया। एक एक घर दे विच तीन तीन फैमिलियां रहिंदियां सीगियां, एक एक रूम दे विच किसे वेले दो दो रहिंदे सीगे। मैं किसी नूं की कहना, मैं ते मेरे पिता जी एक रूम दे विच रहिंदे हुंदे सीगे किराए ते लै के, ते इदां ही हुंदा सी। अजकल तुसीं जमदा बच्चा ही जिहड़ा थोड़ा हुंदा उहनूं कहे सामने कोट ना वखरे रूम च रखणी है। इह टाइम टाइम दी गल हुंदी है। और चलो इहनू चाहे आपां कह लो भी चंगा टाइम आ गया, तो चाहे आपां जो पुरानियां गल्लां सोच के उहदे बारे सोचते रहिए, तो टाइम उदों भी चंगा सीगा क्योंकि आपां नूं पता नहीं सीगा कि अगे टाइम किहो जिहा आउणा। और वो साड़ियां सुनहरी यादां बन गईयां। तो चलो इत्थे ही मेरा टाइम खत्म हुंदा है, 40-45 सैकेंड रहिंदे हन। और एक तुहानूं चेता करवाउंदा जावां कि इस एतवार नूं 5 मार्क नूं गुरु रविदास जी महाराज का 646वां प्रकाश उत्सव दिहाड़ा इत्थे कांशी टीवी दे स्टूडियो दे विच मनाया जा रहा है। तुसीं सारिआं नूं हाथ जोड़ के बेनती है कि हुम हुमा के आओ और इस जो दिन दीआं रौनकां वधाओ, ते आपां बच्चिआं नूं भी लै के आओ तां कि उहनां नूं भी पता लगे कि ये जो साढ़े रहबर हन इन्हां दे दिन मनाए जांदे हन, उहनां नूं कुछ हिस्टरी का भी पता लगे। तो इन्ना कुछ कहिंदा होया मैं हुण तुहाडे कोलों माफ टाइम इजाजत मंगदा। वाहिगुरू जी का खालसा, वाहिगुरू जी की फतेह। अगले हफ्ते फिर मिलांगे तुहानूं सारिआं नूं।